दुआपा रेडियो। जी हाँ, दुआपा रेडियो। जी दोस्तों, सारे दोस्तों का फिर तो एक बार निघा स्वागत है। तो प्रोग्राम चल रहा जिंदगीनामा हाले दुनिया, मैं तुहाडा दोस्त भुपिंदर भारज ते दुआबा रेडियो दा मंच करन जा रहे हैं नावल भुब्बल की। नावल भुब्बल फरजंद अली जी की कलम वर भाग तीसरा, ते मैं तुहाडा दोस्त भुपिंदर भारज। जिमीदार दे नवें ट्यूबवैल वैल वास्ते एक पासे दा खाल बज गया होया सी, दूजे पासे दे खाल वास्ते राहक सारा दिन मिट्टी पुट पुट के सुटदे रहिंदे। पहले बजे खाल नूं चालू करन दे लई सारे राहकां नूं खाल दुआले खलारिया होया सी। ट्यूबवैल नूं चलदिआं वेखण दे लई पिंड दे सारे बाल बच्चे भी अपड़ गए। ट्यूबवैल वैल दा जिहड़ा पाणी खाल दे विच इंच भज्जिआ जांदा सी जिमें उस बहुत दूर जाना होवे ते बहुत काली दे विच सी। खाल दे नाल नाल कईआं फड़ी राहक पाणी नूं खाल तो बाहर निकलण तो डक्कण दे लई फुरतियां विखा रहे सन। पाणी वर्गा चोर कोई नहीं हुंदा, मिट्टी दे खाल दे विच्चों किधरों ना किधरों सिम पैंदा वगन लगदा, खाल तोड़ के बाहर निकल आवदा। राहक झट काबू करन दा यतन करदे, जिमीदार उत्थे खलोता हर राहक नूं झाड़ पाउंदा, गाल कढ़दा, ओए चारा कर, तेरे कोलों टप्पा ही नहीं भरिया जांदा। राहक भज भज के खाल दे विच पाणी नूं कैद करन दा यतन करदे। शाम तीकर खाल चालू हो गया। शाम नूं थके टुटे जुस्से दे नाल राहक घरां नूं भरते। थकान दे नाल नाल जिमीदार वलों मिलियां झाड़ां ते गालां भी राहकां दी रूह नूं जख्मी कीता होया सी। अपने अंदर दा सारा गुस्सा भरे पीते साड़ राहक सवाणियां उत्ते कढ लैंदे सन। सवाणियां अपना गुस्सा अपने बालां ते बच्चियां ते कढ लैंदियां, फिर बालां नूं अपना गुस्सा कढ़न दे लई अपने हाणियां दे नाल लड़ना पैंदा। बालां दी लड़ाई दे नाल गुस्सा परत के मुड़ सवाणियां तिकर ही अपड़ जांदा, फिर परत के मर्दां तिकर चलिया जांदा। यही कारण सी कि राहकां दे विच तूं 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 मैं हुंदी रहिंदी, अंदर ही अंदर कुड़दे रहना उन्हां दी आदत बन गई। एक दूजे दे नाल कोड़ा ते रुखा बोलदे, नफरत भरियां टिचकरां करनियां राहकां दे सुभाअ दा हिस्सा बन गया होया सी। ट्यूबवैल दे पाणी नूं जिहड़ा सी खाल दे विच वगदिआं वेखण दे लई मैं भी गया सां, पर मेरा ख्याल पाणी दे नाल नाल वगदा होया शाहू दे खोलियां तिकर चला जांदा सी। पाणी तो डेक तों पुल ते पुल तों शाहू दे खोलियां तिकर ई मेरा ख्याल दी जिहड़ी उडारी सी। चानणियां रातां नूं सुफ़निआं दे विच जोहरां दे नाल रज के गल्लां हुंदियां, जरे जरे दे विच इक दूजे दे नाल रुसदे ते मनावदे, खुल्ह के हसदे खेड़दे प्यार करदे ते खुश हुंदे सां। उस दिन सुफ़ने दे विच मैं जोहरा दे चिट्टे दंदां नूं अपनी उंगली दे नाल छू के वेख रहा सां। ये जोहरा उहे कुड़ी सी जिहड़ा टब्बर नवां नवां पिंड जा के वसिया सी, पर उह कहिंदे इहनां दे नाल किवें तूं ला सकदा है, मतलब कि एक दूसरे दे नूं उह पसंद करदे सी ते उह उच्चे लोग सी ते कमी नीवें लोग कहिंदे ने। जिद्दां चाचे ने कहिंदी अग्गिओं, उस दिन सुफ़ने दे विच मैं जोहरा दे चिट्टे दंदां नूं अपनी उंगली दे नाल छू के वेख रहा सां। उह कहिंदी है चाचे ने आ जाग्यो, उठ ओए गोगी, खूह जोवना खूह जोवना है। सुफ़ना टुटन दा दुख होया, चाचे उत्ते बहुत वट चढ़िया, कैसे जालम लोग ने आज़ादी दे नाल सुफ़ने भी नहीं देखन दिंदे। मैं मन ही मन दे विच आखिया ते पासा परत के फिर अखां मीट लईआं। चाचे फिर जगाया ते मैं आखिया हुण तां ट्यूबवैल चल पिया है, खूह जोवन दी की लोड़ है चाचा। चाचे मैनू धोड़ों फड़ के लम्मे पए नूं बिठा दिता ते आखिया ट्यूबवैल दिया पुत्रा अजे खूह ही वगना है, ट्यूबवैल दा पाणी इधर नहीं आवदा।
ਨਹੀਂ ਆਉਂਦਾ ਤੇ ਨਾ ਆਵੇ, ਮੈਂ ਕੀ ਕਰਾਂ? ਇੰਨਾ ਆਖ ਕੇ ਮੈਂ ਫਿਰ ਲੰਮਾ ਪੈ ਗਿਆ। ਭਾਈਏ, ਸ਼ੇਖੂਪੁਰਾ ਜਾਣਾ ਹੈ, ਜਾਣੀ ਕਿ ਬਜ਼ੁਰਗਾਂ ਨੇ ਭਾਈਆ ਕਹਿੰਦੇ ਉਹਨਾਂ ਸਮਿਆਂ 'ਚ, ਭਾਈਏ ਸ਼ੇਖੂਪੁਰਾ ਜਾਣਾ ਹੈ, ਕੁਝ ਬੀਜ ਲਿਆਉਣਾ ਹੈ ਜਵਾਰ ਦਾ, ਬਸ ਤੂੰ ਝੱਟ ਗਾਂਧੀ ਉੱਤੇ ਹੀ ਤਾਂ ਬਹਿਣਾ ਹੈ, ਚੱਲ ਤੂੰ ਆਪੇ ਹੀ ਬਹਿ ਜਾਵੀਂ ਚਾਚਾ, ਮੈਂ ਨਹੀਂ ਬੈਠਦਾ ਤੇਰੀ ਗਾਂਧੀ ਉੱਤੇ। ਮੇਰੀ ਨਾਂਹ ਨੁੱਕਰ ਸੁਣ ਕੇ ਮੇਰੇ ਪਿਓ ਦੀ ਕੁਰੱਖਤ ਅਤੇ ਬੇਰਹਿਮ ਆਵਾਜ਼ ਆਈ, ਓਏ ਉੱਠਣਾ ਹੈ ਕਿ ਆਵਾਂ ਫਿਰ? ਮੇਰੇ ਲਈ ਇੰਨਾ ਹੀ ਕਾਫੀ ਸੀ, ਚੁੱਪ ਕਰਕੇ ਚਾਚੇ ਅੱਗੇ ਲੱਗ ਤੁਰਿਆ। ਖੂਹ ਜੋਵਣ ਵਾਲਾ ਸਮਾਨ ਚਾਚੇ ਪਹਿਲਾਂ ਹੀ ਤਿਆਰ ਕੀਤਾ ਹੋਇਆ ਸੀ। ਚਾਚੇ ਛੱਤ ਦੇ ਨਾਲੋਂ ਟੰਗੇ ਖੋਖੇ ਲਾਹੇ, ਪ੍ਰਾਣੀ ਲਈ ਡਗਿਆਂ ਨੂੰ ਪੰਜਾਲੀ ਦਿੱਤੀ ਅਤੇ ਮੋਢੇ ਉੱਤੇ ਕਹੀ ਚੁੱਕ ਕੇ ਅਤੇ ਅਸੀਂ ਖੂਹ ਜੋਵਨ ਤੁਰ ਪਏ। ਖੂਹ ਪਿੰਡ ਤੋਂ ਥੋੜ੍ਹਾ ਜਿਹਾ ਹੀ ਹਟਵਾਂ ਸੀ। ਪਹੇ ਪਹੇ ਖੂਹ ਵੱਲ ਜਾਂਦਿਆਂ ਹੋਇਆਂ ਢਗਿਆਂ ਦੇ ਗਲ ਦੀਆਂ ਗਾਨੀਆਂ ਦੇ ਘੁੰਗਰੂਆਂ ਅਤੇ ਟੱਲੀਆਂ ਦੀ ਆਵਾਜ਼ ਬਹੁਤ ਹੀ ਸਰੂਰ ਦੇ ਰਹੀ ਸੀ। ਸਰਗੀ ਵੇਲੇ ਤਾਂ ਹੋਰ ਹੀ ਸਵਾਦ ਸੀ ਨਾ ਘੁੰਗਰੂਆਂ ਦੀਆਂ ਛਣਕਣਾਂ ਦਾ। ਮੈਨੂੰ ਲੱਗਦਾ ਜਿਵੇਂ ਗਹਿਣੇ ਪਾਈ ਜ਼ੋਹਰਾ ਮੇਰੇ ਮਗਰ ਮਗਰ ਤੁਰੀ ਆ ਰਹੀ ਹੋਵੇ। ਪਿੱਛੇ ਪਰਤ ਕੇ ਵੇਖਣ ਦੇ ਨਾਲ ਕੁਝ ਵੀ ਨਹੀਂ ਸੀ ਉੱਥੇ, ਘੋਨਾ ਖੂਹ ਸੀ ਬਿਨਾਂ ਚਣਿਆਂ ਦੇ। ਕਾਜਣ ਕਿੱਥੋਂ ਹੋਣੀ ਸੀ, ਲੋਹੇ ਦਾ ਦਵਾਸੀ, ਢੋਲ ਚਰਕਲੀ ਲੋਹੇ ਦੇ ਸਨ। ਖੂਹ ਦਾ ਪੜਾਣਾ ਬੇਸਵਾਦ ਅਤੇ ਉੱਚਾ ਨੀਵਾਂ ਸੀ, ਲੋਹੇ ਦੀ ਲੱਠ ਵੀ ਉਤਾਂ ਉੱਭਰੀ ਹੋਈ ਸੀ। ਕਿਸੇ ਵੀ ਮਿੱਟੀ ਪਾਵਨ ਦੀ ਖੇਚਲ ਨਾ ਕੀਤੀ। ਕਈ ਵਾਰ ਇਸ ਲੱਠ ਉੱਤੋਂ ਜੋਗ ਨੂੰ ਠੁੱਡੇ ਵੀ ਲੱਗਦੇ ਰਹਿੰਦੇ ਸਨ। ਚਾਚੇ ਜੋਗ ਨੂੰ ਗਾਂਧੀ ਅੱਗੇ ਜੋ ਕੇ ਤੋਰ ਦਿੱਤਾ ਅਤੇ ਪਾਣੀ ਗਾਂਧੀ ਉੱਤੇ ਬਿਠਾ ਕੇ ਆਖਿਆ, ਮੈਨੂੰ ਗਾਂਧੀ ਉੱਤੇ ਬਿਠਾ ਕੇ ਆਖਿਆ, ਜੋਗ ਨੂੰ ਛੇੜੀ ਨਾ, ਆਰਾਮ ਦੇ ਨਾਲ ਤੁਰਨ ਦੇ ਵੀ। ਮੇਰੀਆਂ ਅੱਖਾਂ ਦੇ ਵਿੱਚ ਫਿਰ ਨੀਂਦਰ ਦਾ ਜ਼ੋਰ ਹੋਣ ਲੱਗ ਪਿਆ। ਮੈਂ ਸਿਰਫ ਇੰਨਾ ਹੀ ਆਖਿਆ, ਹਲਾ ਹਲਾ ਦਿਆ ਪੁੱਤਰਾ, ਸੌ ਨਾ ਜਾਵੀਂ, ਧਿਆਨ ਰੱਖਣਾ ਪੈਂਦਾ ਹੈ, ਜ਼ਰੇ ਜ਼ਰੇ ਮਾਲ ਅੜ ਜਾਂਦੀ ਹੈ, ਮਾਲ ਜਿਹੜੀ ਹੈ ਅੜ ਜਾਂਦੀ ਹੈ। ਚਾਚੇ ਹੋਰ ਪਤਾ ਨਹੀਂ ਕੀ ਆਖਿਆ ਹੋਣਾ ਹੈ, ਮੈਂ ਕੁਝ ਵੀ ਨਹੀਂ ਸਮਝ ਰਿਹਾ। ਮੈਨੂੰ ਮੱਤਾਂ ਦੇਣ ਮਗਰੋਂ ਚਾਚਾ ਆਪ ਰੋਣੀ ਅੱਗੇ ਜਾ ਖਲੋਤਾ। ਢਗਿਆਂ ਦੀ ਜੋਗ ਜਿਹੜੀ ਚੰਗੀ ਸੀ, ਆਪਣੇ ਆਪ ਹੀ ਇੱਕ ਟੋਰ ਦੇ ਨਾਲ ਟੁਰੀ ਜਾ ਰਹੇ ਸੀ। ਖੂਹ ਦੀ ਘੂੰ ਘੂੰ ਅਤੇ ਢੋਲ ਚਰਖੀ ਦੀ ਉੱਭਰਦੀ ਡੁੱਬਦੀ ਸੁਰ, ਢਗਿਆਂ ਦੀਆਂ ਗਾਨੀਆਂ ਦੀ ਟੰਨ ਟੰਨ ਅਤੇ ਛਣ ਛਣ, ਸਾਰੀਆਂ ਸੁਰਾਂ ਰਲ ਕੇ ਇੱਕ ਸਰੂਰ ਦੇਵਣ ਵਾਲਾ ਰਾਗ ਬਣਿਆ ਹੋਇਆ ਸੀ। ਸਰਗੀ ਵੇਲੇ ਦਾ ਸੁਹਾਵਣਾ ਸਮਾਂ ਅਤੇ ਮਾਂ ਦੀ ਗੋਦ ਵਰਗੀ ਗਾਂਧੀ ਵਿੱਚ ਬੈਠਾ ਮੈਂ ਕਿਸੇ ਰਾਜੇ ਦੇ ਨਾਲੋਂ ਘੱਟ ਨਹੀਂ ਸਾਂ। ਖੂਹ ਦੇ ਮਿੱਠੇ ਰਾਗ ਮੈਨੂੰ ਲੋਰੀਆਂ ਦੇ ਰਹੇ ਸਨ। ਮੈਂ ਛੇਤੀ ਭੰਗੂੜੇ ਪਏ ਬਾਲ ਵਾਂਗਰ ਘੂਕ ਸੌਂ ਗਿਆ। ਅਚਨਚੇਤ ਮੇਰੇ ਉੱਤੇ ਪਾਣੀ ਦੇ ਛਿੱਟੇ ਪਏ। ਮੇਰੀ ਅੱਖ ਖੁੱਲ੍ਹ ਗਈ ਅਤੇ ਮੈਂ ਆਖਿਆ, ਵੇਖਿਆ ਦਿਨ ਚੜ੍ਹਿਆ ਹੋਇਆ ਸੀ। ਮਾਝਾ ਅਤੇ ਜ਼ੋਹਰਾ ਪਾਣੀ ਭਰਨ ਆਈਆਂ ਹੋਈਆਂ ਸਨ। ਉਹ ਆਪਣੇ ਪਾਣੀ ਆਪਣੇ ਘੜੇ ਧੋ ਰਹੀਆਂ ਸਨ। ਮੇਰੇ ਜਾਗਣ ਉੱਤੇ ਦੋਵੇਂ ਮੁਸਕਰਾ ਪਈਆਂ। ਖੂਹ ਦਾ ਰਾਗ ਹੋਰ ਵੀ ਸੋਹਣਾ ਲੱਗਣ ਲੱਗ ਪਿਆ। ਮੈਂ ਅਣਜਾਣ ਬਣ ਕੇ ਇੱਕ ਆਕੜੀ ਅੰਗੜਾਈ ਲਈ ਅਤੇ ਫਿਰ ਅੱਖਾਂ ਮੀਟ ਲਈਆਂ। ਪਾਣੀ ਦੇ ਛਿੱਟੇ ਪਾਏ ਅਤੇ ਦੋਵੇਂ ਗੁੱਟਕ ਪਈਆਂ ਸਨ। ਮੈਂ ਵੀ ਮੁਸਕਰਾਉਂਦਾ ਹੋਇਆ ਗਾਂਧੀ ਤੋਂ ਉੱਤਰ ਆਇਆ ਅਤੇ ਪੁੱਛਿਆ, ਮੇਰੇ ਉੱਤੇ ਪਾਣੀ ਕਿਸ ਸੁੱਟਿਆ ਏ? ਅਸਾਂ ਦੋਵਾਂ ਸੁੱਟਿਆ ਏ, ਮਾਝਾ ਬੋਲੀ। ਕਿਉਂ? ਮੇਰੇ ਦੂਜੇ ਸਵਾਲ ਉੱਤੇ ਜ਼ੋਹਰਾ ਬੋਲੀ, ਦਿਨ ਚੜ੍ਹਾ ਆਇਆ ਏ ਕਾਕਾ ਬਲੀ। ਕਾਕਾ ਬਲੀ, ਇਹ ਵੇਲਾ ਜਾਗਣ ਦਾ ਏ, ਸੌਣ ਦਾ ਨਹੀਂ, ਘੋੜੇ ਵੇਚ ਕੇ ਸੁੱਤਾ ਹੋਇਆ ਏ। ਇੰਨੀ ਦੇਰ ਦੇ ਵਿੱਚ ਮਾਝਾ ਘੜਾ ਭਰ ਕੇ ਜ਼ੋਹਰਾ ਨੂੰ ਚੁਕਾਵਣ ਦੇ ਲਈ ਆਖਿਆ। ਜ਼ੋਹਰਾ ਅੱਖਾਂ ਦੇ ਵਿੱਚ ਗੁਟਕਦਿਆਂ ਹੋਇਆਂ ਆਖਿਆ, ਅਤੇ ਮੈਨੂੰ ਕੌਣ ਚੁਕਾਵੇਗਾ? ਮਾਝਾ ਸ਼ਰਾਰਤ ਦੇ ਨਾਲ ਮੁਸਕਰਾ ਕੇ ਬੋਲੀ, ਤੈਨੂੰ ਘੜਾ ਚੁਕਾਵਣ ਵਾਲੇ ਬਥੇਰੇ ਮਿਲ ਜਾ ਸਨ ਬੱਲੀਏ। ਦੋਵੇਂ ਟਾਹ ਟਾਹ ਕਰਕੇ ਹੱਸਦਿਆਂ ਦੋਹਰਾ ਹੁੰਦਿਆਂ ਹੋਇਆਂ ਮਾਝਾ ਦੇ ਸਿਰ ਦੇ ਉੱਤੇ ਘੜਾ ਟਿਕਾ ਦਿੱਤਾ। ਇੰਜ ਗੁਟਕਦੀਆਂ ਕੁੜੀਆਂ ਵੇਖ ਮੇਰੇ ਦਿਲ ਅੰਦਰ ਸੱਟ ਵੱਜਦੀ ਜਾਪਦੀ ਸੀ। ਅਨਾਰ ਦੇ ਦਾਣਿਆਂ ਵਾਂਗਰ ਚਿੱਟੇ ਦੰਦ ਚਮਕਦੇ ਸੂਰਜ ਦੀ ਲਿਸ਼ਕ ਨਾਲ ਹੋਰ ਵੀ ਸੋਹਣੇ ਲੱਗਦੇ।
ਸੱਜਰੀ ਸਵੇਰ ਵਿੱਚ ਸੱਜਰੇ ਰੂਪ ਕੁਝ ਹੋਰ ਹੀ ਬਹਾਰ ਵਿਖਾ ਰਹੇ ਸਨ। ਮੇਰਾ ਤੇ ਬਸ ਵੇਖਣ ਨੂੰ ਹੀ ਜੀ ਕਰਦਾ ਸੀ। ਮਾਝਾ ਦੇ ਜਾਵਨ ਮਗਰੋਂ ਜ਼ੁਹਰਾ ਆਖਿਆ, ਹੁਣ ਮੈਨੂੰ ਤੂੰ ਘੜਾ ਚੁਕਾ ਦੇ। ਮੈਂ ਘੜਾ ਚੁਕਾਵਣ ਦੇ ਲਈ ਥੱਲੇ ਉੱਲਰ ਕੇ ਘੜੇ ਨੂੰ ਹੱਥ ਪਾਇਆ। ਉਹ ਵੀ ਉੱਲਰੀ, ਉਸ ਵੀ ਘੜੇ ਨੂੰ ਹੱਥ ਪਾਏ ਤੇ ਮੇਰੀ ਨਜ਼ਰ ਉਹਦੇ ਵੱਲ ਪਈ ਤੇ ਦੋਵੇਂ ਪੱਕੇ ਅਨਾਰ ਤੇ ਇੰਨੇ ਸਿਹਤਮੰਦ ਤੇ ਬੇਦਾਗ। ਮੇਰੇ ਜੁੱਸੇ ਦੇ ਵਿੱਚੋਂ ਖੋਰੇ ਤਾਕਤ ਹੀ ਮੁੱਕ ਗਈ ਸੀ। ਮੇਰਾ ਧਿਆਨ ਉੱਥੇ ਹੀ ਜੰਮ ਗਿਆ। ਮੇਰੇ ਵਿੱਚ ਬੋਲਣ ਤੇ ਹਿੱਲਣ ਜੁੱਲਣ ਦੀ ਵੀ ਆਕਸ ਨਹੀਂ ਸੀ ਰਹੀ। ਮੈਨੂੰ ਖਬਰ ਇਹ ਨਾ ਕਿ ਕਿੱਥੇ ਆ ਮੈਂ। ਉਸ ਮੇਰੀ ਹਾਲਤ ਨੂੰ ਖੋਰੇ ਸਮਝ ਲਿਆ ਸੀ। ਘੜਾ ਆਪੇ ਹੀ ਚੁੱਕ ਲਿਆ ਤੇ ਮੈਂ ਕਈ ਦੇਰ ਇੰਜ ਹੀ ਉੜਿਆ ਰਹਿ ਗਿਆ ਤੇ ਉਸ ਆਖਿਆ, ਘੜਾ ਤੇ ਮੈਂ ਆਪ ਹੀ ਚੁੱਕ ਸਕਦੀ ਹਾਂ, ਪਰ ਤੈਨੂੰ ਹੋਸ਼ ਕਰਨੀ ਚਾਹੀਦੀ ਹੈ। ਉਹ ਘੜਾ ਚੁੱਕ ਕੇ ਮੁਸਕਰਾਉਂਦੀ ਹੋਈ ਚਲੀ ਗਈ ਤੇ ਮੈਨੂੰ ਆਪਣੀ ਹਾਲਤ ਦਾ ਖਿਆਲ ਆਇਆ। ਹੋਸ਼ ਆਵਣ ਦੇ ਉੱਤੇ ਵਾਰ ਵਾਰ ਉਸ ਤਸਵੀਰ ਦਾ ਨਕਸ਼ਾ ਮੇਰੇ ਸਾਹਮਣੇ ਖਿਆਲਾਂ ਦੇ ਵਿੱਚ ਖਲੋਂਦਾ ਸੀ। ਅਜੀਬ ਜਿਹਾ ਸਰੂਰ ਉਸ ਨਿੱਕੀ ਜਿਹੀ ਝਾਤ ਦੇ ਵਿੱਚ, ਇੰਨਾ ਖੂਬਸੂਰਤ, ਇੰਨਾ ਅਸਰ ਖੋਰੇ ਕਦੇ ਨਹੀਂ ਸੀ ਹੋਇਆ ਮੇਰੇ 'ਤੇ। ਹਮੇਸ਼ਾ ਬੇਹੋਸ਼ੀ ਦੇ ਨੇੜੇ ਨੇੜੇ ਅੱਪੜ ਗਿਆ ਸਾਂ। ਪਹਿਲੇ ਜਦ ਲੋਕ ਆਪਣੇ ਇਸ਼ਕ ਦੇ ਕਿੱਸੇ ਸੁਣਾਉਂਦੇ, ਇਹੋ ਜਿਹੀਆਂ ਅਣਹੋਣੀਆਂ ਗੱਲਾਂ ਚਸਕਾ ਲੈ ਕੇ ਕਰਦੇ ਤੇ ਮੈਂ ਯਕੀਨ ਨਹੀਂ ਸਾਂ ਕਰਦਾ। ਹਾਣੀ ਇਸ਼ਕ ਵਿੱਚ ਹਿਜ਼ਰ ਦੀ ਅੱਗ ਦਾ ਜ਼ਿਕਰ ਕਰਦੇ ਹੈ ਤਾਂ ਮੈਂ ਮਖੌਲ ਕਰਦਾ ਰਹਿੰਦਾ ਸਾਂ, ਪਰ ਉਸ ਦਿਨ ਤਾਂ ਮੇਰੇ ਆਪਣੇ ਨਾਲ ਕਮਾਲ ਹੀ ਹੋ ਗਿਆ ਸੀ। ਮੈਨੂੰ ਆਪਣੀ ਉਸ ਕੈਫੀਅਤ ਦਾ ਅਜੇ ਤਿੱਕਣ ਯਕੀਨ ਨਹੀਂ ਆਉਂਦਾ ਕਿ ਉਹ ਕੀ ਹੋ ਗਿਆ ਸੀ। ਮੈਂ ਫਿਰ ਗਾਂਧੀ ਉੱਤੇ ਜਾ ਬੈਠਾ। ਮੇਰੇ ਅੰਗ ਅੰਗ ਦੇ ਵਿੱਚ ਸਰੂਰ ਦਾ ਨਸ਼ਾ ਭਰਿਆ ਗਿਆ। ਮੇਰੀ ਬੋਟੀ ਬੋਟੀ ਫੜਕਣ ਲੱਗ ਪਈ। ਪਹਿਲੇ ਤਾਂ ਮੈਂ ਮਾਈਏ ਦੀਆਂ 2 ਕੁ ਕਲੀਆਂ ਗਵਾਈਆਂ ਅਤੇ ਫਿਰ ਜੋਗ ਨੂੰ ਛੇੜ ਦਿੱਤਾ। ਜੋਗ ਸੀ ਕਿ ਖੋਰੇ ਪਹਿਲੇ ਹੀ ਉਡੀਕਦੀ ਪਈ ਸੀ। ਮੇਰੇ ਜ਼ਰਾ ਕੁ ਛੇੜਨ ਉੱਤੇ ਉਹਨਾਂ ਉਹ ਤੇਜ਼ੀ ਵਿਖਾਈ ਕਿ ਚਾਲ ਹੀ ਹੋਰ ਫੜ ਲਈ। ਪਾੜਛੇ ਦੇ ਵਿੱਚ ਪਾਣੀ ਹੀ ਨਾ ਪੈਣ ਦਿੱਤਾ। ਮਾਲ ਦੀ ਜਿਹੜੀ ਸੀ ਇੱਕ ਇੱਕ ਟਿੰਡ ਬੀੜ ਦੇ ਉੱਤੇ ਥਾੜ ਥਾੜ ਵੱਜਦੀ। ਉੱਤੋਂ ਢੋਲ ਅਤੇ ਚਰਕਲੀ ਦੀਆਂ ਝੂਥੀਆਂ ਚੀਕ ਚੀਕ ਕੇ ਹਾਲ ਪਾਰਿਆਂ ਹੋਵਣ ਲੱਗ ਪਈਆਂ। ਬੋੜੀਏ ਇੱਕ ਦੂਜੇ ਦੇ ਨਾਲ ਟੱਚ ਟੱਚ ਤਿੜਕ ਤਿੜਕ ਵੱਜਦੇ ਸਨ। ਗਾਨੀਆਂ ਦੀ ਛਣ ਛਣ ਦੇ ਨਾਲ ਮੈਨੂੰ ਹੋਰ ਵੀ ਜੋਸ਼ ਚੜ ਰਿਹਾ ਸੀ। ਮੇਰੇ ਅੰਦਰ ਪਤਾ ਨਹੀਂ ਕੀ ਹੂੰਝਾਂ ਵੱਜਦੀਆਂ ਪਈਆਂ ਸਨ। ਮੈਂ ਤੇਜ਼ ਤੋਂ ਤੇਜ਼ ਹੋਣਾ ਚਾਹੁੰਦਾ ਸਾਂ। ਮੈਨੂੰ ਸਬਰ ਨਹੀਂ ਸੀ ਆ ਰਿਹਾ। ਮੇਰਾ ਤਾਂ ਜਿਵੇਂ ਪੋ ਹੀ ਛੱਟ ਗਿਆ ਸੀ। ਹਰ ਚੀਜ਼ ਆਪਣੇ ਇਤਾਂ ਉੱਤੇ ਅੱਪੜੀ ਜਾਪਦੀ ਸੀ, ਪਰ ਮੈਂ ਹੋਰ ਇਤਾਂ ਚਾਹੁੰਦਾ ਸਾਂ, ਹੋਰ ਅਤੇ ਹੋਰ। ਮੈਂ ਹਰ ਚੀਜ਼ ਤੋਂ ਬੇਖਬਰ ਸਾਂ। ਇੱਕਦਮ ਚਾਚੇ ਜੋਗ ਨੂੰ ਰੋਕ ਕੇ ਮੈਨੂੰ ਧੋਣੋਂ ਫੜ ਕੇ ਗਾਂਧੀ ਤੋਂ ਲਾ ਕੇ ਗੁੱਸੇ ਦੇ ਨਾਲ ਆਖਿਆ, ਓਏ ਕਿਹੜੀ ਸ਼ਾਇਦ ਤੈਨੂੰ ਚੈਨ ਨਹੀਂ ਲੈਣ ਦਿੰਦੀ ਓਏ। ਚਾਚੇ ਨੂੰ ਸਾਹ ਚੜਿਆ ਹੋਇਆ ਸੀ। ਉਹ ਖੋਰੇ ਕਾਹਲੀ ਦੇ ਵਿੱਚ ਭੱਜ ਕੇ ਆਇਆ ਹੋਣਾ ਏ। ਉਸ ਹੋਰ ਵੀ ਬਹੁਤ ਕੁਝ ਆਖਿਆ, ਸਗੋਂ ਗਾਲਾਂ ਵੀ ਦਿੱਤੀਆਂ, ਪਰ ਮੈਂ ਕੀ ਜਵਾਬ ਦਿੰਦਾ। ਚਾਚੇ ਆਖਿਆ, ਤੂੰ ਤਾਂ ਹਰ ਸ਼ੈ ਤੋੜ ਕੇ ਬਰਬਾਦ ਕਰ ਦੇਣੀ ਸੀ ਜੇ ਮੈਂ ਨਾ ਆਉਂਦਾ ਤਾਂ। ਪਰ ਮੈਂ ਤਾਂ ਅਜੇ ਸਰੂਰ ਦੇ ਵਿੱਚ ਸਾਂ, ਕੋਈ ਜਵਾਬ ਨਾ ਦਿੱਤਾ। ਚਾਚਾ ਫਿਰ ਚਲਿਆ ਗਿਆ। ਕਈ ਹੋਰ ਸਵਾਣੀਆਂ ਵੀ ਪਾਣੀ ਭਰਨ ਆਈਆਂ ਅਤੇ ਗਈਆਂ, ਪਰ ਉਹ ਗੱਲ ਕਿੱਥੇ ਸੀ ਜੋ ਮੈਂ ਸਵੇਰੇ ਸਵੇਰੇ ਵੇਖ ਬੈਠਾ ਸਾਂ। ਹੁਣ ਮੇਰੇ ਅੰਦਰ ਦੀ ਉਦਾਸੀ ਵਧਣ ਲੱਗ ਪਈ ਅਤੇ ਇੱਕਦਮ ਜਿਵੇਂ ਕਿਸੇ ਖੁਸ਼ੀ ਖੋਹ ਲਈ ਹੋਵੇ, ਮੇਰਾ ਹਰ ਚੀਜ਼ ਤੋਂ ਦਿਲ ਉੱਠਣ ਲੱਗ ਪਿਆ। ਮੇਰੇ ਅੰਦਰ ਇੰਨੀ ਛੇਤੀ ਉਦਾਸੀ ਆਈ ਕਿ ਮੈਂ ਆਪ ਹੈਰਾਨ ਸਾਂ ਕਿ ਇੰਜ ਕਿਉਂ ਹੋ ਰਿਹਾ ਹੈ। ਮੇਰੇ ਵੱਸ ਦੇ ਵਿੱਚ ਹੁੰਦਾ ਤਾਂ ਮੈਂ ਕਦੇ ਵੀ ਉਦਾਸ ਨਾ ਹੁੰਦਾ। ਦੁਪਹਿਰ ਤੀਕਰ ਖੂਹ ਵਗਦਾ ਰਿਹਾ ਸੀ। ਖੂਹ ਦਾ ਰਾਗ ਵੀ ਉਹੋ ਹੀ ਸੀ, ਜੋਗ ਦੀਆਂ ਗਾਨੀਆਂ ਵੀ ਉਹੋ ਹੀ, ਪਰ ਹੁਣ ਮੈਨੂੰ ਇਹ ਸਭ ਕੁਝ ਸ਼ੋਰ ਲੱਗਦਾ ਸੀ। ਜੋਗ ਦੇ ਗਲੋਂ ਅਤੇ ਗਾਨੀਆਂ ਲਾ ਕੇ ਰੱਖ ਦਿੱਤੀਆਂ, ਪਰ ਖੂਹ ਦੀਆਂ ਚੀਕਾਂ ਅਤੇ ਮੇਰੇ ਅੰਦਰ ਦੀਆਂ ਚੀਕਾਂ ਬਣਦੀਆਂ ਜਾਂਦੀਆਂ ਸਨ। ਪੇਸ਼ੀ ਵੇਲੇ ਦੂਜੀ ਜੋਗ ਜੋ ਦਿੱਤੀ ਗਈ, ਪਿਓ ਸ਼ੇਖੂਪੁਰੇ ਤੋਂ ਪਰਤ ਆਇਆ, ਜਾਣੀ ਕਿ ਪਿਓ ਵਾਪਸ ਆ ਗਿਆ। ਮੈਨੂੰ ਵੀ ਘਰ ਜਾਵਣ ਦੀ ਆਜ਼ਾਦੀ ਮਿਲ ਗਈ। ਨਾਲ ਹੀ ਇਹ ਹੁਕਮ ਹੋਇਆ ਕਿ ਜੋਗ ਨੂੰ
ਲਿਜਾ ਕੇ ਪੱਠੇ ਪਾਵਣੇ ਨਹੀਂ। ਮੈਂ ਪਿਓ ਦੇ ਹੁਕਮ ਉੱਤੇ ਅਮਲ ਕਰਦਿਆਂ ਇੰਜ ਹੀ ਕੀਤਾ। ਨਿੰਮੋ ਝੂਣਾ 'ਤੇ ਉਦਾਸ ਬੈਠਾ ਸਾਂ ਕਿ ਮਾਂ ਵੇਖ ਕੇ ਪੁੱਛਿਆ, ਕੀ ਗੱਲ ਹੈ ਗੋਗੀ, ਤੇਰਾ ਮੂੰਹ ਕਿਉਂ ਲੱਥਾ ਹੋਇਆ ਪਿਆ ਹੈ? ਕੁਝ ਨਹੀਂ ਮਾਂ, ਕੁਝ ਤਾਂ ਹੈ, ਫਿਰ ਇੰਨਾ ਭੈੜਾ ਕਿਉਂ ਪਿਆ ਹੋਇਆ ਹੈ? ਮੈਂ ਕੋਈ ਭੈੜਾ ਨਹੀਂ ਪਿਆ, ਐਵੇਂ ਸਿਰ ਨੂੰ ਚੱਕਰ ਆ ਗਏ। ਮੇਰੇ ਇਸ ਝੂਠੇ ਬਹਾਨੇ ਉੱਤੇ ਮਾਂ ਸਦਕੇ ਵਾਰੀ ਹੁੰਦਿਆਂ ਆਖਿਆ, ਤੂੰ ਬਹੁਤੀ ਦੇਰ ਗਾਂਧੀ ਉੱਤੇ ਨਹੀਂ ਸੀ ਬਹਿਣਾ, ਥੱਲੇ ਉੱਤਰ ਆਉਂਦਾ, ਲਿਆ ਮੈਂ ਤੇਰੇ ਸਿਰ ਨੂੰ ਮੁੱਠੀਆਂ ਭਰਦਿਆਂ। ਮਾਂ ਮੇਰਾ ਸਿਰ ਦੱਬਣ ਲੱਗ ਪਈ। ਮਾਂ ਫਿਰ ਆਖਿਆ, ਜੋਗ ਮਾੜੀ ਤਾਂ ਨਹੀਂ ਸੀ, ਆਪੇ ਟੁਰੀ ਰਹਿੰਦੀ ਹੈ, ਤੂੰ ਝੱਟ ਭਰ, ਗਾਂਧੀ ਤੋਂ ਲੈ ਆਵਣਾ ਸੀ। ਉਹ ਤਾਂ ਠੀਕ ਹੈ ਮਾਂ, ਪਰ ਮੈਨੂੰ ਤਾਂ ਥੱਲੇ ਹੀ ਚੱਕਰ ਆਵਦੇ ਸਨ। ਥੱਲੇ ਵੀ ਚੱਕਰ ਆਉਂਦੇ ਸਨ? ਮਾਂ ਮੇਰੀ ਗੱਲ 'ਤੇ ਹੈਰਾਨ ਹੋਈ, ਥੱਲੇ ਕਿਉਂ ਚੱਕਰ ਆਉਂਦੇ ਸੀ? ਮਾਂ ਉੱਠ ਕੇ ਮੇਰੇ ਲਈ ਰੋਟੀ ਲੈ ਆਈ, ਕੱਚੇ ਦੁੱਧ ਦਾ ਗਿਲਾਸ ਅਤੇ ਨਾਲ ਗੁੜ ਦੀ ਭੇਲੀ। ਮਾਂ ਆਖਿਆ, ਕਾਕਾ, ਕੱਚਾ ਦੁੱਧ ਪੇਸ਼ੀ ਵੇਲੇ ਤਿੱਕਰ ਠੀਕ ਨਹੀਂ ਰਹਿ ਸਕਦਾ, ਤੂੰ ਆਪਣੀਆਂ ਆਦਤਾਂ ਛੱਡ ਦੇ। ਕਿਹੜੀਆਂ ਆਦਤਾਂ ਮਾਂ, ਤੁਸੀਂ ਤਾਂ ਮੈਨੂੰ ਐਵੇਂ ਹੀ ਝਾੜਦੇ ਰਹਿੰਦੇ ਹੋ, ਕੀ ਬੁਰਾਈ ਹੈ ਮੇਰੇ ਵਿੱਚ? ਕੋਈ ਵੀ ਤੈਨੂੰ ਬੁਰਾ ਨਹੀਂ ਸਮਝਦਾ। ਮਾਂ ਪਿਆਰ ਦੇ ਨਾਲ ਮੇਰੀ ਕੰਧ ਉੱਤੇ ਹੱਥ ਫੇਰਿਆ, ਫਿਰ ਆਖਿਆ, ਤੇਰੇ ਲਈ ਮੈਂ ਗੋਗੀ ਗਾਂ ਸਵੇਰ ਤੋਂ ਡੱਕੀ ਹੋਈ ਸੀ, ਹੁਣ ਤੂੰ ਆਇਆ ਅਤੇ ਚੋਈ ਹੈ। ਇਸ ਗੱਲ ਦਾ ਜੇ ਤੇਰੇ ਪਿਓ ਨੂੰ ਮਾਲੂਮ ਹੋ ਗਿਆ ਨਾ ਤਾਂ ਗੁੱਸੇ ਹੋਊ। ਪਿਓ ਤਾਂ ਗੁੱਸੇ ਹੁੰਦਾ ਹੀ ਰਹਿੰਦਾ ਹੈ ਮਾਂ, ਉਹਦੇ ਹਿਰਦੇ ਦੇ ਵਿੱਚ ਜ਼ਹਿਰ ਭਰਿਆ ਹੋਇਆ ਹੈ ਉਹਨੂੰ ਕਰਨ ਦੇ ਗੁੱਸਾ ਤੋਂ, ਇੰਜ ਨਹੀਂ ਆਖੀਦਾ ਹੁੰਦਾ ਗੋਗੀ। ਮਾਂ ਹੋਰ ਵੀ ਮੱਤ ਦਿੰਦੀ ਹੋਣੀ ਹੈ, ਪਰ ਮੈਂ ਤਾਂ ਰੋਟੀ ਖਾ ਕੇ ਬਾਹਰ ਨਿਕਲ ਗਿਆ। ਇੱਕ ਦਿਨ ਸਵੇਰੇ ਮਾਂ ਮੈਨੂੰ ਜਗਾ ਕੇ ਆਖਿਆ, ਕਾਕਾ ਉੱਠ ਕੇ ਮੂੰਹ ਹੱਥ ਧੋ ਲੈ, ਮੈਂ ਜ਼ਰਾ ਲਿਆਰੀਆਂ ਦੀਆਂ ਧਾਰਾਂ ਕੱਢ ਲਵਾਂ, ਅਤੇ ਮੇਰੇ ਹੱਥ ਮੂੰਹ ਧੋਤੇ ਬਿਨਾਂ ਹੀ ਲਿਆਰੀਆਂ ਦੁੱਧ ਦੇਣਗੀਆਂ। ਮਾਂ ਮੈਨੂੰ ਅਜੇ ਸੁੱਤਾ ਰਹਿਣ ਦੇ ਤੂੰ। ਮੇਰੀ ਇਸ ਗੱਲ ਦੇ ਉੱਤੇ ਮਾਂ ਨੂੰ ਹਾਸਾ ਵੀ ਆਇਆ, ਆਖਿਆ, ਨਹੀਂ ਕਾਕਾ ਇਹ ਗੱਲ ਨਹੀਂ, ਹੋਰ ਕੀ ਹੈ, ਮੈਂ ਉਕਤਾ ਹੀ ਗਿਆ ਸਾਂ। ਹਾਏ ਹਾਏ ਹਾਏ, ਇਸ ਮੁੰਡੇ ਨਾਲ ਮੈਂ ਗੱਲਾਂ ਦੇ ਵਿੱਚ ਰੁੱਝੀ ਹੋਈ ਹਾਂ, ਉੱਧਰ ਵੱਛਾ ਗਾਂ ਚੁੰਗੀ ਜਾਂਦਾ ਹੈ। ਮਾਂ ਨੇ ਜਾ ਕੇ ਵੱਛੇ ਨੂੰ ਗਾਂ ਕੋਲੋਂ ਪਾਸੇ ਕੀਤਾ, ਦੋਹਣਾ ਲੈ ਕੇ ਗਾਂ ਨੂੰ ਚੋਣ ਲੱਗ ਪਈ। ਆਪਣੇ ਨਿਆਣਾ ਕਹਿ ਦਿੰਦੇ ਨੇ ਨਾ, ਜਾਂ ਪੀੜਾ ਕਹਿੰਦੇ ਹੋਣੇ ਆ, ਪੀੜੇ ਦੀ ਗੱਲ ਆ, ਦੋਹਣਾ ਲੈ ਕੇ ਗਾਂ ਨੂੰ ਚੋਣ ਲੱਗ ਪਈ। ਨਾਲ ਹੀ ਮੈਨੂੰ ਆਖਣ ਲੱਗੀ, ਅੱਜ 11ਵੀਂ ਸ਼ਰੀਫ ਹੈ, ਅਤੇ ਆਪਣੀ ਮਾਸੀ ਨੂੰ ਵੀ ਦੁੱਧ ਦੇ ਆ। ਮੈਂ ਉੱਠ ਕੇ ਬੈਠ ਗਿਆ ਅਤੇ ਸੋਚਣ ਲੱਗ ਪਿਆ, ਕੌਣ ਮਾਸੀ, ਇੱਥੇ ਤਾਂ ਮੇਰੀ ਕੋਈ ਮਾਸੀ ਨਹੀਂ ਰਹਿੰਦੀ। ਮੈਂ ਪੁੱਛਿਆ, ਕਿਹੜੀ ਮਾਸੀ ਹੈ ਇੱਥੇ ਮਾਂ? ਤੇਰੀ ਮਾਸੀ ਬਸ਼ੀਰਾ। ਕੌਣ ਮਾਸੀ ਬਸ਼ੀਰਾ? ਮੈਨੂੰ ਤਾਂ ਕੁਝ ਪਤਾ ਨਹੀਂ, ਹੁਣ ਕਿੱਥੋਂ ਨਿਕਲੀ ਹੈ ਮਾਸੀ? ਉਸ ਦਿਨ 'ਤੇ ਬੜਾ ਨਿੱਠ ਕੇ ਬੈਠਾ ਹੋਇਆ ਸੈਂ ਮਾਸੀ ਕੋਲ, ਅੱਜ ਤੈਨੂੰ ਚੇਤਾ ਹੀ ਨਹੀਂ ਹੈ? ਮੈਨੂੰ ਅਜੇ ਵੀ ਕੁਝ ਸਮਝ ਨਹੀਂ ਆਈ। ਮੈਂ ਹੈਰਾਨ ਸਾਂ, ਭੂਆ ਵਿਹੜੇ ਦੇ ਵਿੱਚ ਬਹੁਕਰ ਦੇ ਰਹੀ ਸੀ, ਮੇਰੇ ਵੱਲ ਵੇਖ ਕੇ ਮੁਸਕਰਾਈ ਅਤੇ ਆਖਿਆ, ਉਹ ਜਿਹੜੇ ਨਵੇਂ ਆਏ ਨੇ ਭਗਤਪੁਰੇ ਦੇ ਅਰਾਈਏ ਲੋਕ। ਮੈਨੂੰ ਸਮਝ ਆ ਗਈ, ਮੇਰੇ ਮਨ ਦੇ ਅੰਦਰੋਂ ਬਿਜਲੀ ਵਾਂਗ ਲਹਿਰਾਂ ਉੱਠੀਆਂ, ਅਤੇ ਮੇਰਾ ਦਿਲ ਕੀਤਾ ਕਿ ਉੱਠ ਕੇ ਮਾਸੀ ਦੇ ਕੋਲ ਅੱਪੜ ਜਾਵਾਂ। ਉੱਥੇ ਹੀ ਤਾਂ ਜ਼ੋਹਰਾ ਸੀ, ਜ਼ੋਹਰਾ ਉੱਥੇ ਹੀ ਰਹਿੰਦੀ ਸੀ। ਭੂਆ ਫਿਰ ਆਖਿਆ, ਜਿਸ ਸਵਾਣੀ ਤੈਨੂੰ ਕੋਲ ਬਿਠਾਇਆ ਸੀ ਉਹ ਬਸ਼ੀਰਾ ਏ, ਅਤੇ ਭਾਬੀ ਦੀ ਭੈਣ ਬਣ ਗਈ ਹੈ, ਜ਼ੋਹਰਾ ਮੇਰੀ ਸਹੇਲੀ ਬਣ ਗਈ ਹੈ। ਭੂਆ ਇੱਕੋ ਸਾਹ ਦੇ ਵਿੱਚ ਸਾਰਾ ਕੁਝ ਦੱਸੀ ਜਾ ਰਹੀ ਸੀ। ਉਹਨੇ ਇਹ ਵੀ ਦੱਸਿਆ ਕਿ ਇਹ ਲੋਕ ਭਗਤਪੁਰੇ ਦੇ ਵਿੱਚ ਲੋਕਾਂ ਦੀਆਂ ਪੈਲੀਆਂ ਦੇ ਵਿੱਚ ਸਬਜ਼ੀਆਂ ਨੂੰ ਗੋਡੀ ਦੇਵਣ ਦੀ ਮਜ਼ਦੂਰੀ ਕਰਦੇ ਸਨ। ਹੁਣ ਇੱਥੇ ਆ ਕੇ ਜ਼ਿਮੀਂਦਾਰ ਕੋਲੋਂ ਭੋਏ ਹਿੱਸੇ ਉੱਤੇ ਲੈ ਕੇ ਆਪ ਸਬਜ਼ੀਆਂ ਬੀਜੀਆਂ ਕਰਨਗੇ। ਇਹਨਾਂ ਦੇ ਖਿਆਲ ਦੇ ਵਿੱਚ ਆਪ ਵਾਹੀ ਬੀਜੀ ਕਰਨ ਵਾਲਾ ਬੰਦਾ ਇੱਜ਼ਤਦਾਰ ਹੁੰਦਾ ਹੈ, ਅਤੇ ਨਾ ਕਿਸੇ ਦੀ ਫਸਲ ਨੂੰ ਗੋਡੀ ਕਰਨ ਜਾਂ ਮਜ਼ਦੂਰੀ ਕਰਨਾ ਹੀਣਾ ਕੰਮ ਹੁੰਦਾ ਹੈ। ਵਾਹ, ਇੰਨਾ ਕੁਝ ਹੋ ਗਿਆ, ਮੈਨੂੰ ਪਤਾ ਹੀ ਨਹੀਂ। ਮੈਂ ਹੁਣ ਕਾਲੀ ਦੇ ਨਾਲ ਜਾਣਾ ਚਾਹੁੰਦਾ ਸਾਂ। ਉੱਠ ਕੇ ਝੱਟ ਜਾਵਣ ਦੇ ਲਈ ਤਿਆਰ ਹੋ ਗਿਆ। ਮੇਰੀ ਕਾਲੀ ਦੇ ਉੱਤੇ ਭੂਆ ਮੁਸਕਰਾਈ,
ਮੈਂ ਸ਼ਰਮਿੰਦਾ ਹੋ ਗਿਆ ਅਤੇ ਅੱਖਾਂ ਨੀਵੀਆਂ ਕਰ ਲਈਆਂ। ਮਾਂ ਦੋਣੇ ਦੇ ਵਿੱਚ ਦੁੱਧ ਪਾ ਕੇ ਮੈਨੂੰ ਫੜਾਇਆ ਅਤੇ ਮੈਂ ਝੱਟ ਤੁਰ ਪਿਆ। ਰਾਈ ਲੋਕਾਂ ਦੇ ਘਰ ਹੀ ਦੋ ਸਨ, ਇੱਕ ਚਾਚਾ ਅੱਲਾ ਦਿੱਤੇ ਦਾ ਅਤੇ ਦੂਜਾ ਸੀ ਬਾਬਾ ਉਮਰ ਦੀਨ ਦਾ। ਦੋਹਣੇ ਉਹ ਹੋਣਾ ਜੀ ਜਿਹੜਾ ਜਿਹਦੇ 'ਚ ਦੁੱਧ ਪਾਉਂਦੇ ਨੇ ਭਾਂਡਾ, ਜਿੱਦਾਂ ਡੋਲੂ ਵਗੈਰਾ ਹੋ ਜਾਂਦਾ। ਉਮਰ ਦੀਨ ਦੀ ਇੱਕ ਵੋਟੀ ਅਤੇ ਇੱਕ ਜਵਾਨ ਧੀ ਮਾਝਾ ਸੀ। ਚਾਚਾ ਅੱਲਾ ਦਿੱਤੇ ਦੇ ਨਾਲ ਜ਼ੋਹਰਾ ਦੇ ਅਤੇ ਉਹਦਾ ਭਰਾ ਸੀ ਮਾਸੀ ਬਸ਼ੀਰਾ ਅੱਲਾ ਦਿੱਤੇ ਦੀ ਵੋਟੀ ਸੀ ਅਤੇ ਇਹਦੀ ਇੱਕ ਦੋ ਸਾਲ ਦੀ ਧੀ ਅੱਲਾ ਰੱਖੀ ਸੀ। ਉਹਨਾਂ ਬੜੀ ਛੇਤੀ ਹੀ ਆਪਣੇ ਰਹਿਣ ਦੇ ਲਈ ਆਸਰੇ ਬਣਾ ਲਏ ਹੋਏ ਸੀ। ਮੈਂ ਮਾਸੀ ਬਸ਼ੀਰਾਂ ਦੇ ਵਿਹੜੇ ਲਾਗੇ ਆ ਕੇ ਖਲੋ ਗਿਆ। ਵਿਹੜੇ ਦੇ ਅੰਦਰ ਜ਼ੋਹਰਾ ਆਟਾ ਪਈ ਗੁੰਨਦੀ ਸੀ। ਅੱਗੇ ਜਾਣ ਦੇ ਲਈ ਮੇਰੇ ਦੇ ਵਿੱਚ ਹਿੰਮਤ ਨਹੀਂ ਸੀ ਆ ਰਹੀ, ਮੈਂ ਝੱਕ ਰਿਹਾ ਸਾਂ। ਜ਼ੋਹਰਾ ਦੀ ਮੇਰੇ ਵੱਲ ਕੰਢ ਸੀ, ਉਹਦੀ ਕੰਢ ਦੇ ਉੱਤੇ ਉਹਦੇ ਲੰਮੇ ਸੁਨਹਿਰੀ ਵਾਲ ਬਹੁਤ ਸੋਹਣੇ ਲੱਗ ਰਹੇ ਸਨ। ਆਟਾ ਗੁੰਨਣ ਦੇ ਨਾਲ ਉਹਦੇ ਹਿੱਲਣ ਨਾਲ ਵਾਲਾਂ ਦੀ ਹਰਕਤ ਹੋਰ ਵੀ ਮਨ ਖਿੱਚਵੀਂ ਸੀ। ਕੰਢ 'ਤੇ ਪੇਲ ਦੇ ਵਾਲ ਨਿੱਕੇ ਨਿੱਕੇ ਵਲ ਖਾਂਦੇ ਹੋਏ ਬੜੇ ਹੀ ਸੋਹਣੇ ਲੱਗ ਰਹੇ ਸਨ। ਮੈਂ ਇਹੀ ਨਜ਼ਾਰਾ ਦੇਖਣ ਲੱਗ ਗਿਆ। ਜ਼ੋਹਰਾ ਜਦ ਆਟਾ ਗੁੰਨ ਕੇ ਉੱਠੀ ਤਾਂ ਮੈਂ ਝੱਟ ਬੋਲਿਆ, ਮਾਸੀ ਮਾਸੀ ਕਿੱਥੇ ਹੈ, ਕਿੱਥੇ ਵੇ ਮਾਸੀ? ਜ਼ੋਹਰਾ ਝੱਟ ਮੇਰੇ ਵੱਲ ਧਿਆਨ ਕੀਤਾ ਅਤੇ ਮੁਸਕਰਾਵਦੀ ਹੋਈ ਮੇਰੇ ਕੋਲ ਆਈ। ਉਹਦੇ ਹੱਥ ਆਟੇ ਦੇ ਨਾਲ ਲਿਬੜੇ ਹੋਏ ਸਨ। ਮੇਰੀ ਗੱਲ ਦੇ ਉੱਤੇ ਉਸ ਆਪਣੀ ਉਂਗਲੀ ਦੇ ਨਾਲ ਥੋੜ੍ਹਾ ਜਿਹਾ ਆਟਾ ਮਲਦਿਆਂ ਹੋਇਆਂ ਆਖਿਆ, ਅੱਗੇ ਲੰਘ ਆ ਜਾਂਦੀ ਹੈ ਤੇਰੀ ਮਾਸੀ ਵੀ, ਇਹਦੇ ਵਿੱਚ ਕੀ ਹੈ? ਉਸ ਮੇਰੇ ਹੱਥੋਂ ਦੁੱਧ ਵਾਲਾ ਦੋਹਣਾ ਫੜ ਲਿਆ। ਉਹਦੇ ਹੱਥ ਦੀ ਉਂਗਲੀ ਮੇਰੀ ਗੱਲ ਉੱਤੇ ਲੱਗੀ ਸੀ। ਮੇਰੇ ਸਾਰੇ ਜੁੱਸੇ ਦੇ ਵਿੱਚੋਂ ਕੋਈ ਅਜਿਹੀ ਲਹਿਰ ਆਈ ਕਿ ਮੈਂ ਸਰੂਰ ਅਤੇ ਝਿਜਕ ਦੇ ਵਿੱਚ ਹੀ ਖੁੱਭਦਾ ਗਿਆ। ਮਸਾ ਮਰ ਕੇ ਬੋਲਿਆ, ਇਹ ਦੁੱਧ ਆ ਮਾਸੀ ਵਾਸਤੇ, ਮਾਂ ਨੇ ਘੱਲਿਆ। ਮੇਰੀ ਇਹ ਗੱਲ ਸੁਣ ਕੇ ਉਸ ਝੂਠੀ ਮੂਠੀ ਦਾ ਰੋਸਾ ਵਿਖਾਇਆ ਅਤੇ ਆਖਿਆ, ਅਤੇ ਮੇਰੇ ਵਾਸਤੇ ਨਹੀਂ? ਨਾਲ ਹੀ ਮੈਨੂੰ ਬਾਂਹ ਫੜ ਕੇ ਲਿਜਾ ਕੇ ਮੰਜੀ ਉੱਤੇ ਜਾ ਬਿਠਾਇਆ, ਫਿਰ ਮੇਰੀ ਠੋਡੀ ਹੇਠਾਂ ਆਟੇ ਲਿਬੜਿਆ ਹੱਥ ਦੇ ਕੇ ਆਪਣੇ ਵੱਲ ਮੇਰਾ ਮੂੰਹ ਕਰਦਿਆਂ ਆਖਿਆ, ਵੇ ਤੂੰ ਅੱਗੇ ਅੰਦਰ ਕਿਉਂ ਨਹੀਂ ਸੀ ਆਵਦਾ? ਮੈਂ ਤੈਨੂੰ ਖਾ ਤੇ ਨਹੀਂ ਜਾਣਾ ਸੀ ਨੇ? ਜਵਾਬ ਦੇ ਵਿੱਚ ਮੈਂ ਕੁਝ ਨਾ ਬੋਲਿਆ। ਮੈਂ ਖੋਰੀ ਕੀ ਹੁੰਦਾ ਜਾ ਰਿਹਾ ਸੀ। ਮੇਰੇ ਜੁੱਸੇ ਦੀ ਹਰ ਚੀਜ਼ ਹਰ ਹਰਕਤ ਫੜਕਦੀ ਅਤੇ ਕੰਬਦੀ ਜਾ ਰਹੀ ਸੀ। ਮੇਰੀ ਹਾਲਤ ਹੀ ਅਜੀਬ ਤੋਂ ਅਜੀਬ ਹੁੰਦੀ ਪਈ ਸੀ। ਦਿਲ ਕਰੇ ਉੱਠ ਕੇ ਜ਼ੋਹਰਾ ਦੇ ਸੀਨੇ ਲੱਗ ਜਾਵਾਂ ਅਤੇ ਰੱਜ ਕੇ ਰੋਵਾਂ, ਪਰ ਮੇਰੀ ਝਿਜਕ ਮੈਨੂੰ ਮੁੜਕੋ ਮੁੜਕੀ ਕੀਤੀ ਜਾ ਰਹੀ ਸੀ। ਜ਼ੋਹਰਾ ਉੱਠ ਕੇ ਆਪਣੇ ਹੱਥੋਂ ਹੱਥ ਧੋਤੇ ਅਤੇ ਮੈਨੂੰ ਵੀ ਮੂੰਹ ਪੂੰਝਣ ਦੇ ਲਈ ਕੱਪੜਾ ਲਿਆ ਕੇ ਫੜਾਇਆ। ਮਾਸੀ ਬਸ਼ੀਰਾ ਬਾਹਰੋਂ ਆਈ ਅਤੇ ਮੈਨੂੰ ਕੁਝ ਹੋਸ਼ ਆਈ। ਮਾਸੀ ਆਵਦਿਆਂ ਹੀ ਆਖਿਆ, ਬਿਸਮਿੱਲਾ ਮੇਰਾ ਭਨੇਵਾ ਆਇਆ ਏ। ਜ਼ੋਹਰਾ ਮੇਰੇ ਭਨੇਵੇ ਵਾਸਤੇ ਛੇਤੀ ਦੇ ਨਾਲ ਰੋਟੀ ਪਕਾ। ਨਹੀਂ ਮਾਸੀ ਨਹੀਂ, ਮੈਨੂੰ ਅਜੇ ਕੋਈ ਭੁੱਖ ਨਹੀਂ, ਅੰਮਾ ਉਡੀਕਦੀ ਹੋਏਗੀ। ਦਿਲ ਤਾਂ ਮੇਰਾ ਇੱਥੇ ਰਹਿਣ ਨੂੰ ਹੀ ਕਰਦਾ ਸੀ। ਉੱਤੋਂ ਮੈਂ ਜਾਵਣ ਦੀ ਕਾਹਲੀ ਵਿਖਾਈ। ਮਾਸੀ ਆਖਿਆ, ਤੂੰ ਸਿਰ ਉੱਤੇ ਪੈਰ ਰੱਖ ਕੇ ਆਇਆ ਏ, ਮਾਸੀ ਕੋਲ ਵੀ ਝੱਟ ਪਲ ਬਹਿ ਜਾਇਆ ਕਰ। ਮੇਰੇ ਬੋਲਣ ਤੋਂ ਪਹਿਲਾਂ ਹੀ ਜ਼ੋਹਰਾ ਬੋਲੀ, ਇਹ ਤਾਂ ਘੋੜੇ ਚੜਿਆ ਹੀ ਜਾਪਦਾ ਏ। ਇੰਨੀ ਗੱਲ ਕਰਕੇ ਮੇਰੇ ਵੱਲ ਵੇਖ ਕੇ ਮੁਸਕਰਾਈ। ਮੈਂ ਉੱਠਾਇਆ। ਤੁਰਦੇ ਹੋਏ ਮਾਸੀ ਨੇ ਆਖਿਆ, ਮਾਂ ਨੂੰ ਮੇਰਾ ਸਲਾਮ ਦੇਵੀਂ। ਅੱਛਾ ਮਾਸੀ, ਆ ਜਾਇਆ ਕਰ ਕਦੀ ਕਦਾਈ ਮਾਸੀ ਕੋਲ ਵੀ। ਪਿੱਛੋਂ ਫਿਰ ਮਾਸੀ ਨੇ ਆਖਿਆ। ਮੈਂ ਘਰ ਪਰਤਾਇਆ। ਪਤਾ ਨਹੀਂ ਮੈਨੂੰ ਕੀ ਝਾਕਾ ਸੀ, ਕੀ ਡਰ ਸੀ। ਜ਼ੋਹਰਾ ਨੂੰ ਮਿਲਣ ਨੂੰ ਜੀ ਬਹੁਤ ਕਰਦਾ, ਪਰ ਵਿਹੜੇ ਨਾ ਵੜਦਾ, ਬਾਹਰੋਂ ਬਾਹਰੋਂ ਹੀ ਝਾਤੀਆਂ ਮਾਰਦਾ ਸਾਂ। ਲੰਡੂ ਦਾ ਹਾਲ ਸ਼ਦਾਈਆਂ ਵਾਂਗ ਹੋ ਗਿਆ। ਰਾਤ ਦੀ ਹੋਸ਼ ਨਾ ਦੇਣ ਦੀ ਖਬਰ, ਸਵਾਣੀਆਂ ਵਾਂਗ ਰੋਂਦਾ ਰਹਿੰਦਾ ਸੀ। ਲੋਕਾਂ ਦੇ ਲਈ ਮੌਜੂ ਬਣ ਗਿਆ। ਜਿਹੜਾ ਮਿਲਦਾ ਇਹ ਹੀ ਪੁੱਛਦਾ, ਓਏ ਲੰਡੂ ਹੋਸ਼ਾਂ ਤਾਂ ਉੱਡ ਗਈਆਂ? ਲੰਡੂ ਵੀ ਇਕਰਾਰ ਕਰਦਾ ਅਤੇ ਹੋਕੇ ਭਰ ਕੇ ਬੋਲਦਾ, ਆਹੋ ਜੀ ਹੋਸ਼ਾਂ ਉੱਡ ਗਈਆਂ। ਘਰ ਦੇ ਵਿੱਚ ਇੱਕ ਪਲ ਵੀ ਨਹੀਂ ਸੀ ਟਿਕਦਾ, ਆਉਂਦਾ ਅਤੇ ਚਲਿਆ ਜਾਂਦਾ। ਮੇਰਾ ਉਹਨਾਂ ਦੇ ਘਰ ਆਵਣਾ ਜਾਣਾ ਸੀ। ਲੰਘਦਿਆਂ ਹੋਇਆਂ ਗਲੀ ਦੇ ਵਿੱਚ ਵੀ ਲੰਡੂ ਨਾਲ ਸਾਹਮਣਾ ਹੋ ਜਾਇਆ ਕਰਦਾ। ਇੱਕ ਸ਼ਾਮ ਨੂੰ ਮਿਲਿਆ ਅਤੇ ਮੈਂ ਆਖਿਆ, ਓਏ ਚਾਚਾ ਕਿਉਂ ਲੁਕਾਈ ਲਈ ਮੌਜੂ ਬਣਿਆ ਹੋਇਆ ਹੈ ਤੂੰ?
ਕੁਝ ਹੋਸ਼ ਕਰ, ਰਾਤ ਦਿਨ ਤੇਰੀ ਜ਼ਬਾਨ 'ਤੇ ਹੋਸ਼ਾ ਹੀ ਰਹਿੰਦੀ ਹੈ। ਉਹਦੀ ਜਿਹੜੀ ਸੀ ਗਰਲਫ੍ਰੈਂਡ ਸੀ, ਜਾਣੀ ਕਿ ਕੁਝ ਮਾਪਿਆਂ ਦਾ ਵੀ ਖਿਆਲ ਕਰ ਓਏ। ਜਵਾਬ ਦੇ ਵਿੱਚ ਉਸ ਆਖਿਆ, ਓਏ ਗੋਗੀ, ਤੂੰ ਵੀ ਲੋਕਾਂ ਵਾਂਗ ਤਾਨੇ ਮਾਰਦਾ ਓਏ। ਉਹ ਬੜਾ ਉਦਾਸ ਸੀ, ਤੈਨੂੰ ਮੈਂ ਭਤੀਜਾ ਨਹੀਂ ਆਪਣਾ ਬੇਲੀ ਸਮਝਣਾ ਵਾਂ, ਪਰ ਤੂੰ ਤੇ ਪੱਛ ਲਾਨਾ ਏ, ਫਿਰ ਪੱਛਾਂ 'ਤੇ ਲੂਣ ਧੂੜਨਾ ਏ। ਇੰਨੀ ਗੱਲ ਕਰਕੇ ਉਹ ਚਲਿਆ ਗਿਆ। ਲੰਡੂ ਦੀ ਗੱਲ ਸੁਣ ਕੇ ਮੇਰੇ ਮਨ ਦੇ ਵਿੱਚ ਬੜਾ ਹੀ ਦਰਦ ਭਰਿਆ ਗਿਆ। ਵਿਚਾਰੇ ਦੀ ਕੀ ਹਾਲਤ ਬਣੀ ਹੋਈ ਹੈ, ਕੋਈ ਵੀ ਤੇ ਇਹਦੇ ਨਾਲ ਹਮਦਰਦੀ ਨਹੀਂ ਕਰਦਾ। ਸੱਚੀ ਗੱਲ ਹੈ, ਪਹਿਲੇ ਵੀ ਮੈਂ ਆਖਿਆ ਸੀ, ਚਾਚਾ ਤੂੰ ਹੋਸ਼ਾ ਦੇ ਘਰ ਜਨਮ ਲੈ ਲੈਂਦਾ ਤੇ ਚੰਗਾ ਸੀ। ਉਦੋਂ ਵੀ ਮੇਰੇ ਮੂੰਹੋਂ ਮੰਦਾ ਨਿਕਲਿਆ ਸੀ ਤੇ ਹੁਣ ਵੀ ਮੈਂ ਕੋਈ ਚੰਗੀ ਗੱਲ ਨਹੀਂ ਸੀ ਕੀਤੀ। ਗਲੀ ਦੇ ਵਿੱਚੋਂ ਜਾਂਦੇ ਨੂੰ ਮੈਂ ਗੌਹ ਦੇ ਨਾਲ ਵੇਖਿਆ ਤਾਂ ਉਹਦੇ ਕਦਮ ਡੋਲਦੇ ਹੋਏ ਦਿਸਦੇ ਸਨ। ਬੇਮਕਸਦ ਤੁਰਿਆ ਜਾਂਦਾ ਸੀ, ਜਿਵੇਂ ਜਿਹੜੇ ਪਾਸੇ ਹੋਸ਼ਾ ਦੇ ਪੇਕੇ ਰਹਿੰਦੇ ਸਨ ਉਸੇ ਪਾਸੇ ਪਿੰਡੋਂ ਬਾਹਰ ਜਾ ਕੇ ਖਾਲੀ ਖੋਲਿਆਂ ਵੱਲ ਤੱਕੀ ਜਾਂਦਾ ਸੀ, ਜਿਵੇਂ ਮੈਂ ਸ਼ਾਹੂ ਦੇ ਖੋਲਿਆਂ ਵੱਲ ਧਿਆਨ ਲਾਈ ਰੱਖਣਾ ਵਾਂ। ਸਾਰੀ ਸਾਰੀ ਰਾਤ ਉੱਥੇ ਹੀ ਬੈਠਾ ਰਹਿੰਦਾ। ਲੰਡੂ ਦੀ ਮਾਂ ਜੇ ਉੱਥੋਂ ਨਾ ਭਾਲ ਕਰੇ ਤਾਂ ਲੰਡੂ ਖੋਰੇ ਬਿਨਾਂ ਖਾਧਿਆਂ ਪੀਤਿਆਂ ਹੀ ਇੱਥੋਂ ਇੱਥੇ ਬੈਠਾ ਰਹੇ ਅਤੇ ਪੂਰਾ ਹੋ ਜਾਵੇ। ਉਹਦੀ ਮਾਂ ਕੋਲੋਂ ਉਹਦੀ ਇਹ ਹਾਲਤ ਵੇਖੀ ਨਾ ਗਈ। ਆਖਰ ਮਾਂ ਸੀ ਨਾ, ਪੁੱਤਰ ਦੀ ਜ਼ਿੱਦ ਅੱਗੇ ਸਿਰ ਨੀਵਾਂ ਕਰ ਲਿਆ। ਮਾਂ ਧੀ ਨੂੰ ਰਾਜ਼ੀ ਕਰ ਲਿਆ, ਪਤਾ ਨਹੀਂ ਕਿਵੇਂ। ਹੋਸ਼ਾ ਨੂੰ ਖਬਰ ਕਰ ਦਿੱਤੀ ਗਈ ਅਤੇ ਵਿਆਹ ਦੀ ਤਾਰੀਖ ਪੱਕੀ ਹੋ ਗਈ। ਲੰਡੂ ਦਾ ਤਾਂ ਨਿਕਾਹ ਹੋਣਾ ਹੀ ਸੀ, ਪਰ ਉਹਦੀ ਭੈਣ ਦੇ ਲਈ ਤਾਂ ਵਾਜੇ ਵੱਜਣੇ ਸਨ, ਲਾੜੇ ਸਹਿਰੇ ਬੰਨਣੇ ਸਨ। ਲੰਡੂ ਤਾਂ ਬਿਨਾਂ ਸਹਿਰਿਆਂ ਅਤੇ ਵਾਜਿਆਂ ਹੀ ਖੁਸ਼ ਸੀ। ਚਾਈ ਚਾਈ ਭੈਣ ਦੇ ਵਿਆਹ ਦੀ ਤਿਆਰੀ ਦੇ ਵਿੱਚ ਰੁੱਝਾ। ਮੈਂ ਵੀ ਲੰਡੂ ਦੇ ਨਾਲ ਹੱਥ ਪਵਾਉਣ ਲੱਗ ਗਿਆ। ਕਦੀ ਉਹਦੇ ਨਾਲ ਰਲ ਕੇ ਬਾਹਰੋਂ ਬਾਲਣ ਵੱਢ ਵੱਢ ਕੇ ਲਿਆਉਂਦਾ ਅਤੇ ਕਦੀ ਕੋਈ ਹੋਰ ਨਿੱਕਾ ਮੋਟਾ ਕੰਮ ਕਰਵਾ ਦਿੰਦਾ ਸਾਂ। ਵਿਆਹ ਦੇ ਦਿਨ ਨੇੜੇ ਆ ਗਏ। ਇੱਕ ਰਾਤ ਪਹਿਲੇ ਮੈਨੂੰ ਸੜਕ ਉੱਤੇ ਰੋਂਦੂ ਮਿਲ ਗਿਆ। ਮੈਂ ਪੁੱਛਿਆ, ਅੱਜ ਕਿਹੜੇ ਘਰ ਨੂੰ ਠੱਗਿਆ ਈ ਰੋਂਦੂ? ਰੋਂਦੂ ਹੱਸਦਿਆਂ ਹੋਇਆ ਬੋਲਿਆ, ਮੈਨੂੰ ਛੁਰਲੀਆਂ ਪਟਾਕੇ ਵਿਖਾਏ ਜਿਹੜੇ ਉਹ ਖਰੀਦ ਕੇ ਸ਼ਹਿਰੋਂ ਲੈ ਕੇ ਆਇਆ ਸੀ। ਬੋਲਿਆ, ਇਹ ਵੇਖ ਇਹ ਦੇਖ, ਲੰਡੂ ਦੇ ਵਿਆਹ ਦੇ ਲਈ ਛੁਰਲੀਆਂ ਪਟਾਕੇ ਆਪਣੇ ਪੱਲਿਓਂ ਖਰੀਦ ਕੇ ਲਿਆਇਆ ਵਾਂ। ਆਪਣੇ ਪੱਲਿਓਂ ਉਹਨੇ ਜ਼ੋਰ ਪਾ ਕੇ ਆਖਿਆ ਸੀ। ਹੁਣ ਲੰਡੂ ਨੂੰ ਵੀ ਠੱਗਣਾ ਚਾਹੁੰਦਾ ਏ। ਮਾਂ ਦਿਆ ਖਸਮਾ ਮੇਰੇ ਮੂੰਹੋਂ ਨਿਕਲਿਆ, ਤੂੰ ਸੜਦਾ ਹੀ ਰਹਿਣਾ ਏ, ਰੋਂਦੂ ਆਖ ਕੇ ਚਲਾ ਗਿਆ। ਮੈਂ ਸੋਚਣ ਲੱਗ ਪਿਆ ਕਿ ਰੋਂਦੂ ਦੇ ਠੱਗਣ ਦਾ ਤਰੀਕਾ ਕੀ ਹੈ। ਪਹਿਲੇ ਅਗਲੇ ਨੂੰ ਆਪਣਾ ਬਣਾਉਂਦਾ ਏ, ਫਿਰ ਉਹਦੇ ਕੋਲੋਂ ਜੋ ਵੀ ਠੱਗਿਆ ਜਾਂਦਾ ਹੈ ਉਹ ਠੱਗ ਲੈਂਦਾ ਹੈ। ਠੱਗਚਨ ਵਾਲਾ ਬੁਰਾ ਹੀ ਜਿਹੜਾ ਠੱਗਿਆ ਜਾਂਦਾ ਹੈ ਉਹ ਬੁਰਾ ਵੀ ਨਹੀਂ ਸਮਝਦਾ, ਸਗੋਂ ਰੋਂਦੂ ਦਾ ਬੇਲੀ ਬਣਿਆ ਰਹਿੰਦਾ ਹੈ। ਪਰ ਮੈਂ ਤਾਂ ਇੰਜ ਨਹੀਂ ਕਰ ਸਕਦਾ, ਨਾ ਕਿਸੇ ਨੂੰ ਠੱਗਣਾ ਹੈ ਨਾ ਠੱਗਿਆ ਜਾਣਾ। ਸਿੱਧੀ ਡੰਡੀ ਉੱਤੇ ਜਾਵਣਾ ਅਤੇ ਸਿੱਧੀ ਡੰਡੀ ਉੱਤੇ ਆਵਣਾ, ਇੰਜ ਸਿੱਧੇ ਸੁਭਾਅ ਅਤੇ ਸਾਫ਼ ਗੋਈ ਦਾ ਕੌਣ ਬੇਲੀ ਹੋ ਸਕਦਾ ਹੈ, ਕੌਣ ਬੇਲੀ ਰਹਿ ਸਕਦਾ ਹੈ। ਲੋਕ ਤਾਂ ਧੋਖਾ ਖਾਵਣ ਅਤੇ ਫਰੇਬ ਪਸੰਦ ਨੇ, ਲਾਰੇ ਲੱਪੇ ਦੇ ਵਿੱਚ ਖੁਸ਼ ਰਹਿਣ ਵਾਲੇ ਨੇ, ਜੂਆ ਖੇਡਣ ਵਾਲੇ ਨੇ, ਕੁਝ ਖੋਵਣ ਅਤੇ ਕੁਝ ਖੁਆਵਣ ਦੇ ਲਈ ਹਰ ਵੇਲੇ ਤਿਆਰ ਰਹਿੰਦੇ ਜਾਪਦੇ ਨੇ। ਮੈਨੂੰ ਇਹ ਸਾਰਾ ਕੁਝ ਪਸੰਦ ਨਹੀਂ ਸੀ, ਫਿਰ ਮੈਨੂੰ ਭਲਾ ਕੌਣ ਪਸੰਦ ਕਰਦਾ। ਰੋਂਦੂ ਨੇ ਲੰਡੂ ਦੇ ਵਿਆਹ ਦੇ ਵਿੱਚ ਬਹੁਤ ਖੁਸ਼ੀ ਅਤੇ ਜੋਸ਼ ਵਿਖਾਇਆ ਸੀ, ਛੁਰਲੀਆਂ ਪਟਾਕੇ ਚਲਾਏ ਸਨ, ਹੋਸ਼ਾ ਅਤੇ ਲੰਡੂ ਨੂੰ ਮਿਠਾਈ ਵੀ ਖਵਾਈ ਸੀ। ਲੰਡੂ ਅਤੇ ਹੋਸ਼ਾ ਦੋਵੇਂ ਖੁਸ਼ ਵੀ ਸਨ, ਖੁਸ਼ ਬਹੁਤ ਸਨ, ਰੋਂਦੂ ਉੱਤੇ ਇਤਬਾਰ ਵੀ ਕਰਨ ਲੱਗ ਪਏ ਸਨ। ਮੇਰੇ ਪੱਲੇ 'ਤੇ ਕੁਝ ਵੀ ਨਹੀਂ ਸੀ, ਮੈਂ ਆਪਣੇ ਬੇਲੀ ਲੰਡੂ ਉੱਤੇ ਕੀ ਵਾਰ ਸਕਦਾ ਸਾਂ। ਮੇਰੀ ਬੇਬਸੀ ਦੇ ਉੱਤੇ ਰੋਂਦੂ ਮੇਰੇ ਵੱਲ ਮੁਸਕਰਾ ਮੁਸਕਰਾ ਵੇਖਦਾ ਸੀ। ਲੰਡੂ ਦੇ ਵਿਆਹ ਦੇ ਵਿੱਚ ਉਸ ਲੀੜੇ ਵੀ ਨਵੇਂ ਪਾਏ ਹੋਏ ਸਨ ਅਤੇ ਜੁੱਤੀ ਵੀ ਗੁਰਗਾਬੀ ਸੀ। ਸੱਜੇ ਹੱਥ ਦੀ ਉਂਗਲੀ 'ਚ ਇੱਕ ਸੋਨੇ ਦੀ ਮੁੰਦਰੀ ਵੀ ਪਾਈ ਹੋਈ ਸੀ। ਮੈਂ ਸਾਰਾ ਕੁਝ ਨਹੀਂ ਕਰ ਸਕਦਾ, ਮੈਂ ਇੱਥੋਂ ਨਹੀਂ ਸੀ ਹੋ ਸਕਦਾ, ਫਿਰ ਵੀ ਮੈਂ ਆਪਣੀ ਉਲਝਣ ਭੁੱਲ ਕੇ ਲੰਡੂ ਦੇ ਵਿਆਹ ਦੇ ਵਿੱਚ ਅਤੇ ਬਹੁਤ ਖੁਸ਼ ਸਾਂ। ਹੋਸ਼ਾ ਨੂੰ ਆਪਣੀ ਵੋਟੀ ਬਣਾ ਕੇ ਲੰਡੂ ਵੀ ਤਾਂ ਬਹੁਤ ਖੁਸ਼ ਸੀ ਨਾ। ਵਿਆਹ ਤੋਂ ਅਗਲੇ ਦਿਨ ਬਸ਼ੀਰਾ ਸਾਡੇ ਘਰ ਆ ਗਈ। ਮਾਂ ਉਹਦੀ ਬਹੁਤ ਟਹਿਲ ਸੇਵਾ ਕੀਤੀ, ਸੇਵੀਆਂ ਪਕਾਈਆਂ,
ਉਹਦੀ ਬਾਲੜੀ ਦੇ ਨਾਲ ਪਿਆਰ ਕੀਤਾ। ਮੇਰੀ ਮਾਂ ਦੇ ਨਾਲ ਉਹ ਮਾਸੀ ਸਾਡੇ ਘਰ ਆ ਕੇ ਬਹੁਤ ਖੁਸ਼ ਜਿਹੜੀ ਮਲੂਮ ਹੋ ਰਹੀ ਸੀ, ਹੱਸ ਹੱਸ ਗੱਲਾਂ ਕਰਦੀ, ਗੁੱਟਕ ਦੀ ਵਾਹ ਵਾਹ ਲੱਗਦੀ ਸੀ। ਉਹਦੇ ਸਿਰ ਤੋਂ ਕੁਵਾਰੀਆਂ ਵਾਂਗ ਚੁੰਨੀ ਡਿੱਗ ਡਿੱਗ ਪੈਂਦੀ ਸੀ। ਮੇਰੀ ਮਾਂ ਨੂੰ ਭੈਣ ਕਹਿ ਕੇ ਬੁਲਾਉਂਦੀ ਸੀ, ਮਾਂ ਉਹਨਾਂ ਨੂੰ ਉਹਨਾਂ ਦਾ ਨਾਂ ਲੈ ਕੇ ਗੱਲ ਕਰਦੀ, ਨੀ ਬਸ਼ੀਰਾ ਤੂੰ ਮੇਰੀ ਛੋਟੀ ਭੈਣ ਵਾਂਗਰ ਹੈ, ਜਦ ਜੀ ਕਰੇ ਆ ਜਾਇਆ ਕਰ। ਮਾਸੀ ਬਸ਼ੀਰਾ ਹੱਸ ਕੇ ਆਖਦੀ, ਹਾਂ ਜੇ ਮੇਰਾ ਜੀ ਚੰਦਰਾ ਰੋਜ਼ ਹੀ ਕਰ ਆਇਆ ਤਾਂ। ਮਾਂ ਆਖਦੀ, ਬਿਸਮਿਲਾ ਤੂੰ ਜੰਮ ਜੰਮ ਆ, ਤੈਨੂੰ ਕੋਈ ਮੋੜ ਹੈ ਬਸ਼ੀਰਾ, ਤੇਰਾ ਆਪਣਾ ਘਰ ਜੇ। ਦੋਵੇਂ ਭੈਣਾਂ ਇੱਕ ਦੂਜੇ ਦੇ ਨਾਲ ਝੱਟ ਕੁ ਹੱਸਦੀਆਂ ਅਤੇ ਦੁੱਖ ਸੁੱਖ ਦੀਆਂ ਗੱਲਾਂ ਕਰਦੀਆਂ ਰਹੀਆਂ। ਜਦ ਮਾਸੀ ਉੱਠ ਕੇ ਜਾਣ ਲੱਗੀ ਤਾਂ ਮਾਂ ਆਖਿਆ, ਜ਼ਰਾ ਦੀ ਜ਼ਰਾ ਬਹਿ ਜਾ ਬਸ਼ੀਰਾ, ਪਹਿਲੀ ਵਾਰ ਆਈ ਏ, ਖਾਲੀ ਹੱਥ ਤੇ ਮੈਂ ਨਹੀਂ ਜਾਣ ਦੇਣਾ। ਮਾਂ ਅੰਦਰ ਜਾ ਕੇ ਇੱਕ ਭਾਂਡੇ ਦੇ ਵਿੱਚ ਅੱਧਾ ਕੁ ਸੇਰ ਦੇਸੀ ਘਿਓ ਅਤੇ ਇੱਕ ਕੱਪੜੇ ਦੇ ਵਿੱਚ 6-7 ਸੇਰ ਸੱਤੂ ਬੰਨ ਲਿਆਈ। ਲੈ ਭੈਣ ਇਹ ਤੇਰੀ ਧੀ ਵਾਸਤੇ ਨੇ। ਮਾਸੀ ਬਸ਼ੀਰਾ ਮਾੜੀ ਮੋਟੀ ਰਵਾਇਤੀ ਨਾਂਹ ਨੁੱਕਰ ਕੀਤੀ ਅਤੇ ਫਿਰ ਦੋਵੇਂ ਸ਼ੈਆਂ ਬਿਸਮਿਲਾ ਕਰਕੇ ਕਬੂਲ ਕਰ ਲਈਆਂ। ਮੇਰੇ ਲਈ ਮਾਂ ਦਾ ਹੁਕਮ ਹੋਇਆ ਕਿ ਮਾਸੀ ਦੇ ਨਾਲ ਜਾ ਕੇ ਸੱਤੂ ਉਹਨਾਂ ਦੇ ਘਰ ਅਪੜਾ ਆਵਾਂ। ਭਲਾ ਮਾਸੀ ਦੇ ਘਰ ਜਾਵਣ ਤੋਂ ਮੈਨੂੰ ਕਿਹੜੀ ਇਨਕਾਰ ਸੀ। ਮੇਰੇ ਤੇ ਮੇਰਾ ਤਾਂ ਆਪ ਦਿਲ ਕਰਦਾ ਸੀ ਕਿ ਮਾਸੀ ਤੋਂ ਵੀ ਪਹਿਲਾਂ ਅਪੜ ਜਾਵਾਂ। ਮੈਂ ਸੱਤੂ ਸਿਰ ਉੱਤੇ ਚੁੱਕ ਲਏ ਅਤੇ ਘਿਓ ਵਾਲਾ ਭਾਂਡਾ ਹੱਥ 'ਚ ਲਮਕਾ ਲਿਆ। ਮਾਸੀ ਤੋਂ ਵੀ ਕਾਲਾ ਉੱਠ ਤੁਰਿਆ ਬਹੁਤ ਹੀ ਅੱਗੇ ਅੱਗੇ। 5-7 ਪੈਲੀਆਂ ਦੀ ਵਿੱਥ 'ਤੇ ਸ਼ਾਹੂ ਦੇ ਖੋਲੇ ਸਨ। ਮੇਰੀ ਕਾਲੀ ਨੂੰ ਵੇਖ ਕੇ ਮਾਸੀ ਪਿੱਛੋਂ ਆਵਾਜ਼ ਮਾਰੀ, ਐਂ ਹੈ ਵੀਰਾ ਸਾਨੂੰ ਹੀ ਰਲ ਲੈਣ ਦੇ, ਤੂੰ ਤੇ ਉੱਡਿਆ ਹੀ ਜਾਂਦਾ ਏ। ਮਾਸੀ ਆਪਣੀ ਕੁੜੀ ਨੂੰ ਉਂਗਲੀ ਲਾਈ ਰਾਹੇ ਰਾਹੇ ਟੋਰੀ ਆਉਂਦੀ ਸੀ। ਮੈਂ ਖਲੋ ਗਿਆ ਤੇ ਪਰ ਮੇਰਾ ਦਿਲ ਕਰਦਾ ਸੀ ਕਿ ਮਾਸੀ ਅਤੇ ਉਹਦੀ ਧੀ ਨੂੰ ਵੀ ਮੋਢਿਆਂ ਉੱਤੇ ਚੁੱਕ ਲਵਾਂ ਅਤੇ ਅੱਖ ਝਪਕਣ ਤੋਂ ਪਹਿਲਾਂ ਸ਼ਾਹੂ ਦੇ ਖੋਲਿਆਂ ਦੇ ਵਿੱਚ ਅੱਪੜ ਜਾਵਾਂ। ਪਰ ਮਾਸੀ ਦੀਆਂ ਤੇ ਜਿਵੇਂ ਲੱਤਾਂ ਹੀ ਜੋੜੀਆਂ ਗਈਆਂ ਸਨ। ਮਾਸੀ ਨੇੜੇ ਆ ਕੇ ਆਖਿਆ, ਮੇਰੇ ਨਾਲ ਟੁਰਦਿਆਂ ਤੈਨੂੰ ਸ਼ਰਮ ਆਉਂਦੀ ਹੈ? ਨਹੀਂ ਮਾਸੀ, ਇੱਦਾਂ ਕਾਤੋਂ, ਫਿਰ ਤੈਨੂੰ ਕਾਹਦੀ ਕਾਹਲੀ ਆ, ਓਏ ਉਡੀਕਦਾ ਹੀ ਨਹੀਂ ਤੂੰ। ਮੈਂ ਕੀ ਜਵਾਬ ਦੇਣਾ ਸੀ, ਚੁੱਪ ਕਰਕੇ ਹੌਲੀ ਹੌਲੀ ਟੁਰਨ ਲੱਗ ਪਿਆ। ਪਰ ਸ਼ਾਹੂ ਦੇ ਖੋਲਿਆਂ ਲਾਗੇ ਜਾ ਕੇ ਮੇਰੇ ਦਿਲ ਦੀ ਧੜਕਣ ਹੋਰ ਵੱਧ ਗਈ। ਪਹਿਲੀ ਝਾਤੀ ਜ਼ੋਹਰਾ ਦੇ ਉੱਤੇ ਪਈ, ਉਸ ਬੜੇ ਸੋਹਣੇ ਢੰਗ ਦੇ ਨਾਲ ਕੰਘੀ ਕੀਤੀ ਹੋਈ ਸੀ ਅਤੇ ਗੁੱਤ ਦੇ ਵਿੱਚ ਲਾਲ ਪਰਾਂਦਾ ਪਾਇਆ। ਮਾਸੀ ਜਾਂਦਿਆਂ ਹੀ ਜ਼ੋਹਰਾ ਨੂੰ ਆਖਿਆ, ਲੈ ਫੜਨੀ ਜ਼ੋਹਰਾ ਸੱਤੂ, ਸੰਭਾਲ ਕੇ ਰੱਖੀ, ਮੇਰੀ ਭੈਣ ਬੜੀ ਰੀਝ ਦੇ ਨਾਲ ਦਿੱਤੇ ਨੇ। ਮਾਸੀ ਅੱਗੇ ਲੰਘ ਗਈ। ਜ਼ੋਹਰਾ ਮੁਸਕਰਾਉਂਦੀ ਹੋਈ ਮੇਰੇ ਕੋਲ ਆਈ। ਉਸ ਮੇਰੇ ਸਿਰ ਤੋਂ ਸੱਤੂਆਂ ਦੀ ਪਟੋਕਲੀ ਫੜ ਕੇ ਹੌਲੀ ਜਿਹੇ ਆਖਿਆ, ਸੱਤੂ ਤੇ ਮੈਂ ਸੰਭਾਲ ਕੇ ਰੱਖ ਲੈ ਸਾਂ, ਤੈਨੂੰ ਕਿੱਥੇ ਰੱਖਾਂ। ਜਵਾਬ ਦੇ ਵਿੱਚ ਮੈਂ ਆਖਣਾ ਚਾਹੁੰਦਾ ਸਾਂ ਅੱਖ ਦੀ ਪਟਾਰੀ 'ਚ ਅਤੇ ਦਿਲ ਦੀ ਅਲਮਾਰੀ 'ਚ, ਪਰ ਮੇਰੀ ਹਿੰਮਤ ਹੀ ਨਾ ਹੋਈ। ਉਂਝ ਸੱਤੂਆਂ ਦੀ ਪਟੋਕਲੀ ਫੜਨ ਵੇਲੇ ਮੈਂ ਉਹਦੀ ਉਂਗਲੀ ਉੱਤੇ ਆਪਣੀ ਉਂਗਲੀ ਦੇ ਨਾਲ ਕੁਝ ਦੱਬ ਦੇ ਦਿੱਤਾ ਸੀ। ਇੰਨਾ ਕੋਈ ਹੌਂਸਲਾ ਹੋਇਆ ਸੀ ਮੇਰੇ 'ਚ। ਖੋਰੇ ਮੇਰੀ ਉਂਗਲੀ ਦੇ ਦਬਾਅ ਪਾਰੋਂ ਜਾਂ ਟਹਿਕ ਦੇ ਹੁਸਨ ਪਾਰੋਂ ਉਹਦੀਆਂ ਅੱਖਾਂ ਦੇ ਵਿੱਚ ਚਮਕ ਅਤੇ ਰੌਣਕ ਆ ਗਈ ਸੀ। ਉਹਦੇ ਸੀਨੇ ਦੇ ਵਿੱਚ ਸਾਹਾਂ ਦੀ ਕਾਲੀ ਪਾਰੋਂ ਉਹਦੀ ਕਮੀਜ਼ ਨੂੰ ਤਰਾਮ ਦੇ ਬਾਹਰ ਅਤੇ ਉਸ ਤੋਂ ਬਾਅਦ ਉਹਦੇ ਜੁੱਸੇ ਦਾ ਲਹੂ ਖੋਰੇ ਇਕੱਠਾ ਹੋ ਕੇ ਉਸਦੀਆਂ ਗੱਲਾਂ ਦੇ ਵਿੱਚ ਆ ਗਿਆ ਹੋਵੇ। ਉਸਦੇ ਕੋਈ ਗੱਲ ਨਾ ਕੀਤੀ, ਕੁਛ ਬੋਲੀ ਨਾ, ਪਟੋਕਲੀ ਅਤੇ ਘਿਓ ਵਾਲਾ ਭਾਂਡਾ ਫੜ ਕੇ ਅੰਦਰ ਚਲੀ ਗਈ। ਮੈਨੂੰ ਅੰਦਰ ਆਵਣ ਦੇ ਲਈ ਕਿਸੇ ਵੀ ਨਾ ਆਖਿਆ, ਮੈਂ ਪਰਤ ਆਇਆ। ਰਾਹ ਦੇ ਵਿੱਚ ਆਪਣੇ ਆਪ ਨੂੰ ਟੁੰਬਦਾ ਰਿਹਾ, ਲੈ ਭਲਾ ਮੈਨੂੰ ਅੰਦਰ ਬੁਲਾਵਣ ਦੀ ਕੀ ਲੋੜ ਸੀ, ਮੈਂ ਆਪ ਹੀ ਚਲਿਆ ਜਾਂਦਾ ਤਾਂ ਕੀ ਸੀ। ਜਦ ਮੈਂ ਮਾਸੀ ਦੇ ਨਾਲ ਆਇਆ ਸਾਂ ਫਿਰ ਰੁਕਾਵਟ ਕਾਹਦੀ ਸੀ ਅਤੇ ਫਿਰ ਰੁਕਾਵਟ ਕਾਹਦੀ ਸੀ ਭਲਾ ਨਾਲ ਆਏ ਨੂੰ ਕੀ ਮੁੜ ਕੇ ਆਖਣਾ ਪੈਂਦਾ ਏ। ਨਹੀਂ ਨਹੀਂ, ਮੈਂ ਆਪ ਹੀ ਝੁੱਡੂ ਹਾਂ। ਨਾਲ ਲਿਜਾਵਣ ਦਾ ਮਤਲਬ ਇਹ ਹੈ ਕਿ ਆ ਜਾ, ਤੇਰੇ ਲਈ ਬੂਹੇ ਖੁੱਲ੍ਹੇ ਨੇ, ਇੱਕ ਦਿਲ ਕਰੇ ਫਿਰ ਪਰਤ ਜਾਵਾਂ, ਪਰ ਕੀ ਪੱਜ ਲਾਵਾਂ। ਆਖਦੇ ਸਾਂ ਐਵੇਂ ਹੀ, ਲੈ ਐਵੇਂ ਹੀ ਕਿਉਂ ਹੋਇਆ, ਐਵੇਂ ਤਾਂ ਐਵੇਂ ਹੁੰਦਾ ਹੈ, ਹੋ ਸਕਦਾ ਹੈ ਮੇਰੇ ਇੰਝ ਮੁੜ ਜਾਵਣ ਦੇ ਨਾਲ ਬਣੀ ਗੱਲ ਵਿਗੜ ਜਾਵੇ। ਨਹੀਂ ਨਹੀਂ ਨਹੀਂ, ਕਦੀ ਫੇਰ ਸਹੀ,
ਕਿਸੇ ਬਹਾਨੇ ਚਲਾ ਜਾ ਸਾਂ, ਪਰ ਫਿਰ ਵੀ ਬਹਾਨਾ ਹੀ ਤਾਂ ਚਾਹੀਦਾ ਹੈ। ਹੁਣ ਕਿਉਂ ਨਹੀਂ, ਹੁਣ ਕੋਈ ਬਹਾਨਾ ਨਹੀਂ ਸੁੱਝਦਾ। ਕੁਝ ਸੋਚ। ਕੀ ਸੋਚਾਂ, ਮੇਰਾ ਤਾਂ ਖੋਰੇ ਦਿਮਾਗ ਹੀ ਸੁੰਨ ਹੋ ਗਿਆ ਹੋਇਆ ਹੈ। ਪਾਗਲ ਤਾਂ ਨਹੀਂ ਹੋ ਗਿਆ ਮੈਂ? ਇੰਜ ਦੀਆਂ ਕਈ ਦਲੀਲਾਂ ਮੇਰੇ ਮਨ ਦੇ ਵਿੱਚ ਆਈਆਂ। ਟੁਰਦਾ ਟੁਰਦਾ ਖਲੋ ਕੇ ਪਰਤ ਕੇ ਵੇਖਦਾ, ਸੋਚਦਾ ਖੋਰੇ ਉਹ ਵੀ ਮੈਨੂੰ ਵੇਖਦੀ ਹੋਵੇ, ਪਰ ਉੱਥੇ ਤਾਂ ਕੋਈ ਵੀ ਨਹੀਂ ਸੀ ਵੇਖਣ ਵਾਲਾ। ਆਖਰ ਆਪਣੇ ਆਪ ਨੂੰ ਧਰੂ ਕੇ ਮੈਂ ਘਰ ਪਰਤ ਆਇਆ। ਘਰ ਆ ਕੇ ਮੈਂ ਕੁਝ ਪੜ੍ਹਨ ਦਾ ਯਤਨ ਕੀਤਾ, ਪਰ ਕੋਈ ਲਫ਼ਜ਼ ਪੱਲੇ ਨਹੀਂ ਸੀ ਪੈਂਦਾ। ਕਈ ਸਫ਼ੇ ਪੜ੍ਹ ਲਏ, ਪਰ ਪਤਾ ਨਾ ਚੱਲਿਆ ਕਿ ਪੜ੍ਹਿਆ ਏ ਅਤੇ ਕਿੱਥੋਂ ਪੜ੍ਹਿਆ ਏ। ਵੇਲਾ ਗੁਜ਼ਰਨ ਦੇ ਨਾਲ ਨਾਲ ਸਾਡਾ ਰਾਈ ਲੋਕਾਂ ਦੇ ਨਾਲ ਵਾਹਵਾ ਘੱਸ ਪੈ ਗਿਆ। ਮਾਸੀ ਦੇ ਘਰ ਜਾਣਾ ਹੋ ਗਿਆ। ਕਦੀ ਜ਼ੋਹਰਾ ਦੇ ਨਾਲ ਮੁਲਾਕਾਤ ਹੋ ਜਾਂਦੀ ਅਤੇ ਕਦੀ ਕੋਈ ਨਾ। ਚਾਚਾ ਅੱਲਾ ਦਿੱਤਾ ਵੀ ਮੇਰੇ ਪਿਓ ਦਾ ਭਰਾ ਬਣ ਗਿਆ। ਇਹਨਾਂ ਦੀ ਇੱਕੋ ਧੀ ਸੀ ਅੱਲਾ ਰੱਖੀ, 2 ਕੁ ਸਾਲ ਦੀ ਸੀ, ਹੋਰ ਕੋਈ ਬਾਲ ਨਹੀਂ ਸੀ ਹੋਇਆ। ਵਾਹੀ ਬੀਜੀ ਦੇ ਕੰਮਾਂ ਦੇ ਵਿੱਚ ਚਾਚਾ ਅੱਲਾ ਦਿੱਤਾ ਅਤੇ ਮੇਰਾ ਪਿਓ ਇੱਕ ਦੂਜੇ ਦਾ ਹੱਥ ਵਟਾਉਂਦੇ ਸਨ, ਕੰਮ ਆਉਂਦੇ ਸਨ, ਇੱਕ ਦੂਸਰੇ ਦੇ ਲਿਹਾਜ਼ ਕਰਦੇ ਸਨ। ਮੇਰੇ ਸਕੇ ਚਾਚੇ ਦੀ ਅਹਿਮੀਅਤ ਘੱਟ ਗਈ ਸੀ, ਇਸੇ ਕਾਰਨ ਚਾਚੇ ਆਪਣਾ ਕੰਮ ਵੱਖਰਾ ਕਰ ਲਿਆ। ਉਹਦੇ 2 ਪੁੱਤਰ ਘਬਰਾਟੇ ਸਨ, ਸੁੰਝੇ ਰਾਹ ਹੋਏ ਤਾਂ ਮਾਸੀ ਬਸ਼ੀਰਾ ਮੇਰੀ ਮਾਂ ਦੇ ਨਾਲੋਂ ਜ਼ਿਆਦਾ ਮੇਰੇ ਪਿਓ ਦੀ ਸੱਜਣ ਲੱਗਦੀ ਸੀ। ਚਾਚਾ ਅੱਲੇ ਦਿੱਤੇ ਦੇ ਨਾਲੋਂ ਜ਼ਿਆਦਾ ਮੇਰੇ ਪਿਓ ਦੇ ਨਾਲ ਖੁਸ਼ ਜਾਪਦੀ ਸੀ। ਮੇਰੀ ਮਾਂ ਨੂੰ ਸਭ ਕੁਝ ਮਾਲੂਮ ਸੀ, ਪਰ ਮੂੰਹੋਂ ਕੁਝ ਨਹੀਂ ਸੀ ਕਹਿੰਦੀ, ਅੰਦਰੋਂ ਅੰਦਰ ਕੁੜਦੀ ਰਹਿੰਦੀ। ਮਾਂ ਦੀ ਹਾਲਤ ਤੋਂ ਮੈਂ ਬੇਖਬਰ ਨਹੀਂ ਸਾਂ, ਪਰ ਮੇਰੀ ਲੋੜ ਵੀ ਇਸੇ ਗੱਲ ਦੇ ਵਿੱਚ ਸੀ ਕਿ ਗੱਲ ਬਣੀ ਰਹੇ, ਵਿਗੜੇ ਨਾ। ਨਾਲੇ ਬਸ਼ੀਰਾ ਦੇ ਆਵਣ ਦੇ ਨਾਲ ਮੇਰੇ ਪਿਓ ਨੂੰ ਮੇਰੇ ਉੱਤੇ ਘੱਟ ਹੀ ਗੁੱਸਾ ਚੜ੍ਹਦਾ ਸੀ। ਜ਼ੋਹਰਾ ਚਾਚਾ ਅੱਲਾ ਦਿੱਤੇ ਦੀ ਸਕੀ ਭੈਣ ਨਹੀਂ ਸੀ, ਫੂਫੀ ਦੀ ਧੀ ਸੀ। ਫੂਫੀ ਫੁੱਫੜ ਦੇ ਮਰਨ ਮਗਰੋਂ ਜ਼ੋਹਰਾ ਅਤੇ ਇਹਦਾ ਭਰਾ ਦੋਵੇਂ ਇਹਦੇ ਕੋਲ ਹੀ ਰਹੇ ਸਨ। ਜ਼ੋਹਰਾ ਦਾ ਭਰਾ ਅਨਾਇਤ ਬਿਲਕੁਲ ਸਿੱਧੜ ਸੀ, ਅਸਾਂ ਉਹਨੂੰ ਘੁੱਗੂ ਆਖਦੇ ਸਾਂ। ਉਹਦਾ ਮੂੰਹ ਵੀ ਅਤੇ ਬਿਲਕੁਲ ਜਿਹੜਾ ਸੀ ਢੁੱਬਰਾ ਮੱਛੀ ਵਰਗਾ ਸੀ, ਲੰਮਾ ਅਤੇ ਗੋਲ ਜਿਹਾ। ਚਾਚੇ ਦੇ ਵੱਖ ਹੋਵਣ ਦੇ ਨਾਲ ਪਿਓ ਨੂੰ ਕੰਮ ਕਰਨਾ ਪੈਂਦਾ। ਪਿਓ ਦੇ ਲਈ ਕੰਮ ਕਰਨਾ ਔਖਾ ਸੀ, ਆਪਣੇ ਕੰਮਾਂ ਕਾਰਾਂ ਦੇ ਵਿੱਚ ਹੁਣ ਮੈਨੂੰ ਵੀ ਨਾਲ ਲਿਜਾਵਣ ਲੱਗ ਪਿਆ। ਕਦੇ ਸਕੂਲ ਜਾਵਣ ਦੀ ਇਜਾਜ਼ਤ ਮਿਲ ਜਾਂਦੀ ਅਤੇ ਕਦੇ ਕੋਈ ਨਾ ਮਿਲਦੀ। ਪੜ੍ਹਾਈ ਦੇ ਮੁੱਕਣ ਮਗਰੋਂ ਮੈਂ ਵਾਹੀ ਬੀਜੀ ਦੇ ਕੰਮਾਂ ਦੇ ਵਿੱਚ ਜੁੱਟ ਗਿਆ ਅਤੇ ਛੇਤੀ ਲਾਦੂ ਹੋ ਗਿਆ। ਵਾਹੀ ਦੇ ਮੋਟੇ ਮੋਟੇ ਸਾਰੇ ਕੰਮ ਸਿੱਖ ਲਏ। ਮੇਰੇ ਲਾਦੂ ਨਿਕਲ ਆਵਣ ਉੱਤੇ ਪਿਓ ਇੱਕ ਹੋਰ ਯੋਗ ਬਣਾ ਲਈ ਅਤੇ ਇੱਕ ਕਾਮਾ ਵੀ ਰੱਖ ਲਿਆ। ਰਿਵਾਜ਼ ਮੁਜਬ ਸਾਲ ਦੀਆਂ 3 ਮਾਣੀਆਂ ਦਾਣੇ ਦੇਣੇ ਕੀਤੇ ਸੀ। ਸਾਡਾ ਕਾਮਾ ਹੁਸੈਨੂ ਯੋਧੇ ਵਾਲਾ ਪਿਓ ਦਾ ਸ਼ਰੀਕੇ ਵਿੱਚੋਂ ਭਰਾ ਸੀ। ਇਸੇ ਹਿਸਾਬ ਦੇ ਨਾਲ ਮੇਰਾ ਚਾਚਾ ਹੋਇਆ ਯੋਧੇ ਵਾਲਾ ਹੁੱਕੇ ਦਾ ਡਾਢਾ ਪਿਆਕ ਸੀ। ਗੱਲਾਂ ਦਾ ਗਾਲੜੀ, ਬਦਨੀਤਾ, ਗੱਪੀ ਅਤੇ ਕੰਮਚੋਰ ਸੀ। ਕੱਦ ਖਾੜ ਦਾ ਉੱਚਾ ਲੰਮਾ ਗੱਭਰੂ, ਉਂਝ ਡਰਪੋਕ, ਬੁਜ਼ਦਿਲ ਅਤੇ ਪਾਦੜ ਖਾਂਦਾ ਬਹੁਤ ਸੀ ਉਹ, ਅਤੇ ਸੋਵਣ ਵੇਲੇ ਘੁਰਾੜੇ ਬੜੇ ਮਾਰਦਾ ਸੀ। ਬਹਾਨੇਬਾਜ਼ ਅਤੇ ਢੀਠ ਕਿਸਮ ਦਾ ਜਵਾਨ ਸੀ। ਮੈਂ ਆਖਦਾ, ਚਾਚਾ ਜੇ ਤੂੰ ਬਦਨੀਤਾ ਨਾ ਹੋਵੇ ਨਾ ਤਾਂ ਬਹੁਤ ਸੋਹਣਾ ਗੱਭਰੂ ਹੈ। ਜਵਾਬ ਦੇ ਵਿੱਚ ਯੋਧੇ ਵਾਲਾ ਗਾਲਾਂ ਕੱਢਦਾ ਅਤੇ ਪਿਓ ਅੱਗੇ ਮੇਰੀ ਸ਼ਿਕਾਇਤ ਕਰਦਾ, ਭਾਈਆ ਆ ਤੇਰਾ ਇਹ ਸਕੂਲੀਆ ਮੁੰਡਾ ਮੇਰਾ ਉੱਕਾ ਹੀ ਲਿਹਾਜ਼ ਨਹੀਂ ਕਰਦਾ। ਪਿਓ ਮੈਨੂੰ ਝਾੜ ਪਾਉਂਦਾ ਅਤੇ ਸਾਊ ਅਸੀਲ ਰਹਿਣ ਦੀ ਨਸੀਹਤ ਕਰਦਾ। ਸਾਵਣੀ ਸ਼ੁਰੂ ਸੀ, ਔੜ ਲੱਗੀ ਹੋਈ ਸੀ। ਅੱਜ ਪਹਿਲੇ ਦਿਨ ਹੁਸੈਨੂ ਯੋਧੇ ਵਾਲਾ ਅਤੇ ਮੈਂ ਹਰਨਾਲੀਆਂ ਕਰਕੇ ਪੈਲੀਆਂ ਦੇ ਵਿੱਚ ਹਲ ਜੋਵਣ ਗਏ। ਝੋਨੇ ਵਾਸਤੇ ਜਿਹੜਾ ਕੱਦੂ ਤਿਆਰ ਕਰਨਾ ਸੀ। ਲੋਕ ਵੀ ਪਰ ਹਰ ਪਾਸੇ ਆਪਣੀ ਆਪਣੀ ਪੈਲੀਆਂ ਦੇ ਵਿੱਚ ਕੱਦੂ ਮਾਰ ਰਹੇ ਸਨ। 4 ਚੁਫੇਰੇ ਪਾਣੀ ਪਾਣੀ ਸੀ ਅਤੇ ਹਾਲੀਆਂ ਦੀ ਛੱਬਲ ਛੱਬਲ ਹੋ ਰਹੀ ਸੀ। ਯੋਧੇ ਵਾਲੇ ਹਲ ਅੱਗੇ ਲਾ ਲਿਆ ਅਤੇ ਮੇਰਾ ਹਲ ਪਿੱਛੇ ਸੀ। ਉਸ ਪਹਿਲੀ ਰਾਲ ਹੀ ਡਿੱਗੀ ਮਾਰੀ ਅਤੇ ਮੈਂ ਆਖਿਆ, ਚਾਚਾ ਰਾਲ ਤੇ ਸਿੱਧੀ ਮਾਰਨੀ ਸੀ। ਉਸ ਜਵਾਬ ਨਾ ਦਿੱਤਾ, ਸਗੋਂ ਜੋਗ ਨੂੰ ਖਿੱਚ ਖਿੱਚ ਕੇ ਗਾਲਾਂ ਦਿੰਦਾ ਹੋਇਆ ਸੋਟੇ ਮਾਰਨ ਲੱਗ ਪਿਆ।
ਫਿਰ ਵੀ ਮੈਂ ਕੁਝ ਨਾ ਆਖਿਆ। ਜਿਵੇਂ ਮਰਜ਼ੀ ਪਿਆ ਕਰੇ, ਯੋਧੇ ਵਾਲਾ ਕਦੇ ਪਾਗਲਾਂ ਵਾਂਗਰ ਉੱਚੀ ਉੱਚੀ ਗਾਵਣ ਲੱਗ ਪੈਂਦਾ ਅਤੇ ਕਦੀ ਡੰਗਰਾਂ ਨੂੰ ਗਲੀਸ ਗਾਲਾਂ ਕੱਢਦਾ, ਅਤੇ ਜਦ ਤੀਕ ਉਹਦਾ ਸੰਗ ਬਹਿ ਨਾ ਜਾਂਦਾ ਉਹ ਬਕੀ ਜਾਂਦਾ ਬਕੀ ਜਾਂਦਾ। ਅਸਾਂ ਦੋ ਜੋਗਾਂ ਦੇ ਨਾਲ ਕਿੱਲੇ ਨੂੰ ਜਿਹੜਾ ਦੋਹਰ ਲਾ ਕੇ ਸੁਹਾਗਣਾ ਸੀ, ਜਾਣੀ ਕਿ ਸੁਹਾਗਾ ਮਾਰਨਾ ਸੀ। ਇਹ ਕੰਮ ਤਾਂ ਹੀ ਵੇਲੇ ਸਿਰ ਹੋ ਸਕਦਾ ਸੀ, ਇਹ ਕੰਮ ਜਿਹੜਾ ਸੀ ਤਾਂ ਹੀ ਵੇਲੇ ਸਿਰ ਹੋ ਸਕਦਾ ਸੀ ਜੇ ਅਸੀਂ ਵਕਤ ਗਵਾਇਆ ਬਗੈਰ ਹੀ ਕੰਮ ਕਰਦੇ ਰਹਿੰਦੇ। ਪਰ ਯੋਧੇ ਵਾਲਾ ਅਤੇ ਝੱਟ ਮਗਰੋਂ ਜੋਗ ਇੱਕ ਪਾਸੇ ਖਿਲਾਰ ਕੇ ਦੂਜੇ ਹਾਲੀਆਂ ਦੇ ਕੋਲੋਂ ਹੁੱਕਾ ਲੈ ਕੇ ਛਿੱਕਣ ਬਹਿ ਜਾਂਦਾ। ਭਲਾ ਇੱਕ ਜੋਗ ਦੇ ਨਾਲ ਕਿਵੇਂ ਕੰਮ ਨਿਬੜ ਸਕਦਾ ਸੀ? ਰੋਜ਼ ਇੰਜ ਹੀ ਹੁੰਦਾ, ਲੋਕ ਤਾਂ 12 ਵਜੇ ਤੱਕ ਹਲ ਵਾਹ ਕੇ ਸੁਹਾਗ ਲੈਂਦੇ, ਪਰ ਅਸੀਂ ਪੇਸ਼ੀ ਵੇਲੇ ਤੀਕ ਫਸੇ ਰਹਿੰਦੇ। ਜੋਗਾ ਵੀ ਅੱਕ ਜਾਂਦੀਆਂ ਅਤੇ ਕਾਲੀਆਂ ਪੈ ਜਾਂਦੀਆਂ। ਕਦੀ ਕਦੀ ਗੁੱਸੇ ਦੇ ਵਿੱਚ ਜੋਗਾਂ ਅਰਲੀ ਗਾਤਰਾ ਭੰਨ ਸੁੱਟਦੀਆਂ ਸਨ, ਜਿਹਦੇ ਨਾਲ ਸਾਨੂੰ ਹੋਰ ਕੁਵੇਲਾ ਹੋ ਜਾਂਦੀ। ਅਤੇ ਯੋਧੇ ਵਾਲੇ ਦੀ ਇਸ ਹਰਕਤ ਦੇ ਉੱਤੇ ਮੈਨੂੰ ਗੁੱਸਾ ਆਉਂਦਾ, ਬਹੁਤ ਖੇ ਚੜ੍ਹਦੀ, ਪਰ ਕੀ ਕਰ ਸਕਦਾ ਸਾਂ। ਹਲ ਛੱਡਣ ਮਗਰੋਂ ਵੱਟ ਬੰਨੇ ਦੇ ਕੰਮ ਵੇਲੇ ਯੋਧੇ ਵਾਲਾ ਆਖਦਾ, ਲੈ ਓਏ ਫੜ ਕਹੀ ਅਤੇ ਵੱਟਾ ਬੰਨੇ ਠੀਕ ਕਰ, ਮੈਂ ਜ਼ਰਾ ਹੁੱਕੇ ਦੀ ਵਾਰੀ ਲਾ ਲਵਾਂ। ਉਹ ਆਰਾਮ ਦੇ ਨਾਲ ਬਹਿ ਕੇ ਹੁੱਕਾ ਛੱਕਦਾ ਅਤੇ ਮੈਂ ਵੱਟਾਂ ਬੰਨੇ ਬਣਾਉਂਦਾ। ਯੋਧੇ ਵਾਲਾ ਬਦ ਦਾ ਵੀ ਉੱਕਾ ਹੀ ਛੱਕਦਾ ਛੱਕਦਾ ਉੱਥੇ ਕੜਕਦੀ ਧੁੱਪੇ ਹੀ ਸੌਂ ਜਾਂਦਾ ਸੀ। ਮੇਰੇ ਇਕੱਲੇ ਕੋਲੋਂ ਕੰਮ ਪੂਰਾ ਨਹੀਂ ਸੀ ਹੋ ਸਕਦਾ, ਥੱਕ ਕੇ ਚੂਰ ਵੱਖ ਹੋ ਜਾਂਦਾ ਸਾਂ ਅਤੇ ਕੰਮ ਪੂਰਾ ਨਾ ਹੋਵਣ ਪਾਰੋਂ ਸ਼ਾਮ ਨੂੰ ਪਿਓ ਦੇ ਕੋਲੋਂ ਝਾੜ ਵੀ ਪੈਂਦੀ ਅਤੇ ਮੇਰੇ ਅੰਦਰ ਇੱਕ ਹੋਰ ਸਾੜ ਪੈਦਾ ਹੋ ਜਾਂਦਾ। ਕੁਝ ਦਿਨਾਂ ਮਗਰੋਂ ਮੇਰੇ ਪਿਓ ਇੱਕ ਹੁੱਕਾ ਲੈ ਜਾਵਣ ਦੀ ਇਜਾਜ਼ਤ ਦੇ ਦਿੱਤੀ। ਹੁੱਕਾ ਮਿਲ ਜਾਵਣ ਦੇ ਉੱਤੇ ਯੋਧੇ ਵਾਲਾ ਬੜਾ ਖੁਸ਼ ਅਤੇ ਉਹ ਹੁੱਕੇ ਦੇ ਲਈ ਪਾਥੀਆਂ ਗੋਹੇ ਦੇ ਨਾਲ ਲੈ ਆਵਦਾ ਅਤੇ ਬੰਨੇ ਦੇ ਉੱਤੇ ਯੋਧੇ ਵਾਲਾ ਅੱਗ ਦੱਬ ਕੇ ਰੱਖਦਾ ਅਤੇ ਝੱਟ ਪਿੱਛੋਂ ਹਲ ਖਿਲਾਰ ਕੇ ਹੁੱਕਾ ਛਕਣ ਬਹਿ ਜਾਂਦਾ। ਕੰਮ ਫਿਰ ਵੀ ਮੈਨੂੰ ਹੀ ਕਰਨਾ ਪੈਂਦਾ। ਫਿਰ ਉਹ ਹੀ ਅਮਲ, ਇੱਕ ਜੋਗ ਖਲੋਤੀ ਰਹਿੰਦੀ ਅਤੇ ਇੱਕ ਦੇ ਨਾਲ ਮੈਂ ਹਲ ਚਲਾਈ ਜਾਂਦਾ। ਭਲਾ ਇੱਕ ਜੋਗ ਦੋ ਜੋਗਾਂ ਦਾ ਕੰਮ ਕਿੰਜ ਨਿਬੇੜ ਸਕਦੀ ਸੀ? ਫਿਰ ਉਹੋ ਹੀ ਪੇਸ਼ੀ ਵੇਲਾ ਹੀ ਹੋ ਜਾਂਦਾ ਅਤੇ ਇੰਜ ਹੀ ਫਿਰ ਮੈਨੂੰ ਵੱਟਾਂ ਬੰਨੇ ਬਣਾਉਣੇ ਪੈਂਦੇ ਸਨ। ਯੋਧੇ ਵਾਲਾ ਮਜ਼ੇ ਦੇ ਨਾਲ ਬੰਨੇ ਦੇ ਉੱਤੇ ਬਹਿ ਕੇ ਹੁੱਕਾ ਛੱਕਦਾ ਰਹਿੰਦਾ। ਕੱਦੂ ਦੇ ਕੰਮ ਦੇ ਮਗਰੋਂ ਜਵਾਰ ਦੇ ਪੱਠੇ ਵੱਢਣੇ ਪੈਂਦੇ, ਇਹ ਵੀ ਮੈਨੂੰ ਹੀ ਕਰਨਾ ਪੈਂਦਾ। ਯੋਧੇ ਵਾਲਾ ਹੁੱਕੇ 'ਚ ਜੂੰ ਛੱਕਣਾ ਹੁੰਦਾ ਸੀ, ਉਹਨੇ ਪਿਓ ਦੇ ਸ਼ਰੀਕਾਂ ਦਾ ਭਰਾ ਸੀ, ਮੈਂ ਕੁਝ ਕਹਿ ਵੀ ਨਹੀਂ ਸੀ ਸਕਦਾ। ਤੰਗ ਆ ਕੇ ਮੈਂ ਵੀ ਹੁੱਕਾ ਛੱਕਣਾ ਸ਼ੁਰੂ ਕਰਤਾ। ਆਖਰ ਸਾਹ ਲੈਣ ਦੇ ਲਈ ਜਾਂ ਕੁਝ ਦੇਰ ਆਰਾਮ ਕਰਨ ਦੇ ਲਈ ਕੋਈ ਬਹਾਨਾ ਤਾਂ ਚਾਹੀਦਾ ਸੀ ਨਾ। ਇੰਜ ਕਰਕੇ ਮੈਂ ਵੀ ਹੁੱਕੇ ਦਾ ਪਿਆਕ ਬਣ ਗਿਆ। ਪਹਿਲੇ ਪਹਿਲ ਚੱਕਰ ਵੀ ਆਏ, ਉਭਕਾਇਆ ਵੀ, ਪਰ ਫਿਰ ਸਭ ਕੁਝ ਖੂਨ ਦਾ ਹਿੱਸਾ ਬਣ ਗਿਆ ਅਤੇ ਹੁਣ ਤਿੱਕਰ ਬਣਿਆ ਹੋਇਆ ਹੈ। ਰੋਂਦਿਆਂ ਧੋਂਦਿਆਂ ਹੀ ਵੇਲਾ ਲੰਘ ਰਿਹਾ ਸੀ। ਇੱਕ ਦਿਨ ਸਾਡੀ ਨਹਿਰੀ ਪਾਣੀ ਦੀ ਵਾਰੀ ਸੀ। ਮੋਗੇ ਦੇ ਵਿੱਚੋਂ ਨਿਕਲ ਨਿਕਲ ਕੇ ਪਾਣੀ ਬੜੇ ਆਰਾਮ ਦੇ ਨਾਲ ਖਾਲ ਦੇ ਵਿੱਚੋਂ ਹੁੰਦਾ ਹੋਇਆ ਪੈਲੀ ਦੇ ਵਿੱਚ ਖਿਲਰ ਗਿਆ ਸੀ। ਹਲ ਛੱਡਣ ਮਗਰੋਂ ਮੈਂ ਪਾਣੀ ਦੇ ਲਈ ਫੇਰਾ ਮਾਰਨ ਗਿਆ। ਮੋਢੇ ਉੱਤੇ ਕਹੀ ਸੀ ਅਤੇ ਹੱਥ ਦੇ ਵਿੱਚ ਸੋਟੀ, ਕਿਉਂ ਜੋ ਉਹਨਾਂ ਦੇ ਦਿਨਾਂ ਦੇ ਵਿੱਚ ਸੱਪ ਬਹੁਤ ਨਿਕਲ ਆਉਂਦੇ ਸਨ। ਖਾਲ ਦੇ ਨਾਲ ਜੁੰਮੇ ਦਾ ਪੁੱਤਰ ਨਜ਼ੀਰ ਪਨੀਰੀ ਪਿਆ ਪੁੱਟਦਾ ਸੀ ਅਤੇ ਦੋ ਪੈਲੀਆਂ ਦੀ ਵਿੱਥ ਦੇ ਉੱਤੇ ਕੁਝ ਸਵਾਣੀਆਂ ਉਸ ਪਨੀਰੀ ਦੀ ਲਾਭ ਪਈਆਂ ਲਾਂਵਦੀਆਂ ਸਨ। ਨਜ਼ੀਰ ਖਾਲ ਨੂੰ ਚੋਰੀ ਖੱਡ ਕਰਕੇ ਆਪਣੀ ਪਨੀਰੀ ਦੇ ਵਿੱਚ ਪਾਣੀ ਛੱਡਿਆ ਹੋਇਆ ਸੀ। ਧੁੱਪ ਦੇ ਕਾਰਨ ਪਨੀਰੀ ਦਾ ਪਾਣੀ ਤੱਪ ਜਾਂਦਾ ਹੈ। ਪਾਣੀ ਦੇ ਵਿੱਚ ਬਹਿ ਕੇ ਪਨੀਰੀ ਪੁੱਟਣ ਦੇ ਨਾਲ ਪੈਰ ਅਤੇ ਲੱਤਾਂ ਲੂਸ ਜਾਂਦੀਆਂ ਸਨ। ਮੈਂ ਸਮਝਿਆ ਹੋ ਸਕਦਾ ਹੈ ਨਜ਼ੀਰ ਤਪਦੇ ਪਾਣੀ ਦੇ ਵਿੱਚ ਠੰਡਾ ਪਾਣੀ ਮਿਲਾਵਣ ਦੇ ਲਈ ਖੱਡ ਕੀਤੀ ਹੋਵੇ। ਮੈਂ ਪਨੀਰੀ ਦੇ ਪਾਣੀ ਨੂੰ ਆਪਣੇ ਪੈਰ ਦੇ ਨਾਲ ਛੂਹ ਕੇ ਵੇਖਿਆ ਤਾਂ ਪਾਣੀ ਠੰਡਾ ਸੀ। ਮੈਂ ਉਹ ਖੱਡ ਬੰਦ ਕਰ ਦਿੱਤੀ ਅਤੇ ਅੱਗੋਂ ਮੋਗੇ ਤੀਕਰ ਚਲਿਆ ਗਿਆ। ਮੋਗੇ ਤੋਂ ਪਰਤ ਕੇ ਆਇਆ ਤਾਂ ਖੱਡ ਫਿਰ ਵਗ ਰਹੀ ਸੀ। ਮੈਂ ਆਖਿਆ, ਓਏ ਨਜ਼ੀਰ, ਤੈਨੂੰ ਸਬਰ ਹੀ ਨਹੀਂ ਆਉਂਦਾ? ਹੁਣੇ ਮੈਂ ਖੱਡ ਬੰਦ ਕੀਤੀ ਸੀ, ਤੂੰ ਫੇਰ ਖੋਲ੍ਹ ਲਈਏ, ਤੈਨੂੰ ਪਤਾ ਹੈ ਕਿੰਨੀ ਦੂਰ ਪਾਣੀ ਜਾ ਰਿਹਾ ਹੈ। ਪਰ ਨਜ਼ੀਰ ਤੇ ਉਲਟ ਸੀ, ਉਸ ਗਾਲ ਕੱਢ ਕੇ ਆਖਿਆ, ਕਿਸ ਮਾਂ ਖੱਡ ਕੀਤੀ ਹੈ ਤੇ ਕੌਣ ਕਹਿੰਦਾ ਹੈ? ਕਮਾਲ ਹੈ ਬਈ, ਮੈਂ ਹੱਕਾ ਬੱਕਾ ਸਾਂ। ਨਜ਼ੀਰ ਦੀਆਂ
10-15 ਪੈਲੀਆਂ ਆਪਣੀਆਂ ਸਨ। ਉਹਦੇ ਪਿਓ ਦੀ ਮਲਕੀਅਤ ਸੀ, ਉਹਦੇ ਘਰ ਵੀ ਆਪਣੀ ਥਾਂ ਦੇ ਉੱਤੇ ਸਨ। ਖੋਰੇ ਉਹਦੇ ਵਿੱਚ ਮਲਕੀਅਤ ਬੋਲਦੀ ਸੀ ਜਾਂ ਧੁੱਪ ਦਾ ਅੱਕਿਆ ਹੋਇਆ ਸੀ। ਉਂਝ ਉਹ ਹੈ ਵੀ ਗੱਭਰੂ ਸੀ, ਦੋ ਬਾਲਾਂ ਦਾ ਪਿਓ ਵੀ ਸੀ। ਮੈਂ ਆਖਿਆ, ਗਾਲਾਂ ਕੱਢਦਿਆਂ ਤੈਨੂੰ ਸ਼ਰਮ ਨਹੀਂ ਆਉਂਦੀ ਬੇਸ਼ਰਮਾ? ਮੇਰੀ ਇੰਨੀ ਗੱਲ ਆਖਣ ਉੱਤੇ ਉਹ ਹੋਰ ਗਰਮ ਹੋ ਗਿਆ, ਉੱਠ ਕੇ ਮੇਰੇ ਵੱਲ ਆਇਆ। ਅਖੇ, ਜਾਤ ਦੀ ਕੋੜ ਕਿਰਲੀ ਅਤੇ ਸ਼ਤੀਰਾਂ ਨੂੰ ਜੱਫੇ, ਓਏ ਕਿਹੜੀ ਗੱਲ ਦੇ ਉੱਤੇ ਮਾਣ ਹੈ ਤੈਨੂੰ? ਨਾ ਘਰ ਨਾ ਘਾਟ, ਭੋਏ ਨਾ ਭਾਂਡਾ, ਅਸੀਂ ਮਾਲਕੀ ਵਾਲੇ ਹਾਂ, ਕੰਮੀ ਹੋ ਕੇ ਸਾਹਮਣੇ ਬੋਲਣਾ ਏ, ਨਾਸਾ ਬਣ ਦਿਆਂਗਾ ਤੇਰੀਆਂ। ਉਸ ਮੈਨੂੰ ਮੁੱਕਾ ਕੱਢ ਮਾਰਿਆ। ਫਿਰ ਪਤਾ ਨਹੀਂ ਮੈਨੂੰ ਕੀ ਹੋਇਆ, ਮੈਂ ਉਸਨੂੰ ਲੱਕੋਂ ਜੱਫਾ ਮਾਰ ਕੇ ਵਗਦੇ ਖਾਲ ਦੇ ਵਿੱਚ ਸੁੱਟ ਲਿਆ। ਜਿੰਨਾ ਮੈਥੋਂ ਕੁੱਟਿਆ ਗਿਆ ਮੈਂ ਉਹਨੂੰ ਕੁੱਟਿਆ। ਜੇ ਲਾਭ ਲਾਵਣ ਵਾਲੀਆਂ ਸਵਾਣੀਆਂ ਆ ਕੇ ਨਾ ਛਡਾਵਦੀਆਂ ਤਾਂ ਖੋਰੇ ਮੈਂ ਕਹੀ ਦੇ ਵਾਰ ਵੀ ਕਰ ਦਿੰਦਾ। ਮੈਂ ਉਹਨੂੰ ਕੁੱਟ ਤੇ ਲਿਆ, ਪਰ ਉਹਦੇ ਬੋਲ ਮੇਰੇ ਸੀਨੇ ਦੇ ਵਿੱਚ ਜ਼ਖਮ ਬਣਾ ਗਏ ਸਨ। ਨਾ ਘਰ ਨਾ ਘਾਟ, ਭੋਏ ਨਾ ਭਾਂਡਾ, ਕਿਸ ਗੱਲ ਦੇ ਉੱਤੇ ਮਾਣ ਹੈ ਤੈਨੂੰ? ਕੰਮੀ ਹੋ ਕੇ ਸਾਹਮਣੇ ਬੋਲਣਾ ਹੈ? ਹਾਂ, ਗੱਲ ਤਾਂ ਉਹਦੀ ਠੀਕ ਸੀ, ਮੈਨੂੰ ਕਾਹਦੇ ਉੱਤੇ ਮਾਣ ਸੀ? ਕੀ ਸੀ ਸਾਡੇ ਕੋਲ? ਕਈ ਸਵਾਲ ਉੱਭਰੇ ਸਨ ਮੇਰੇ ਹਿਰਦੇ ਦੇ ਵਿੱਚੋਂ, ਪਰ ਕਿਸੇ ਸਵਾਲ ਦਾ ਜਵਾਬ ਨਹੀਂ ਸੀ ਆਇਆ। ਕਿਸੇ ਮੇਰੇ ਸਕੇ ਦੇ ਕੋਲ ਵੀ ਨਹੀਂ ਸੀ ਇਸ ਗੱਲ ਦਾ ਜਵਾਬ। ਇਹ ਸਾੜ ਵੀ ਮੇਰੇ ਅੰਦਰ ਹੀ ਧੁਖਦਾ ਰਿਹਾ। ਜ਼ੋਹਰਾ ਤੇ ਆਖਿਆ ਕਰਦੀ ਸੀ ਕਿ ਤੇਰੇ ਵਿੱਚ ਕੁਝ ਹੈ, ਪਰ ਮੇਰੇ ਵਿੱਚ ਕੁਝ ਵੀ ਨਹੀਂ ਸੀ, ਕਿਸੇ ਸਵਾਲ ਦਾ ਜਵਾਬ ਵੀ ਨਹੀਂ ਸੀ। ਚਾਚਾ ਅੱਲਾ ਦਿੱਤਾ ਮੈਨੂੰ ਫਿਲਮਾਂ ਦੀਆਂ ਗੱਲਾਂ ਸੁਣਾਇਆ ਕਰਦਾ ਸੀ, ਫਿਲਮਾਂ ਦੀਆਂ ਕਹਾਣੀਆਂ ਕਿ ਕਿਵੇਂ ਜ਼ਾਲਮ ਨੂੰ ਇੱਕ ਗਰੀਬ ਅਤੇ ਨਿਮਾਣਾ ਹੀਰੋ ਸ਼ਿਕਸਤ ਦੇ ਦਿੰਦਾ ਏ, ਅਤੇ ਲੋਕ ਹੀਰੋ ਦੀ ਤਾਰੀਫ ਕਰਦੇ ਸਨ, ਕਦਰ ਕਰਦੇ ਸਨ, ਕੁੜੀਆਂ ਉਹਦੇ 'ਤੇ ਡੁੱਲ ਪੈਂਦੀਆਂ। ਮੈਂ ਭਾਵੇਂ ਅੱਜ ਤੀਕਰ ਕੋਈ ਫਿਲਮ ਨਹੀਂ ਸੀ ਵੇਖੀ, ਪਰ ਫਿਲਮਾਂ ਦੀਆਂ ਗੱਲਾਂ ਚਾਚੇ ਕੋਲੋਂ ਸੁਣ ਸੁਣ ਕੇ ਮੈਨੂੰ ਵੀ ਫਿਲਮ ਵੇਖਣ ਦਾ ਸ਼ੌਂਕ ਹੋਵਣ ਲੱਗ ਪਿਆ ਸੀ। ਚਾਚੇ ਅੱਲਾ ਦਿੱਤੇ ਫਿਲਮ ਵਿਖਾਵਣ ਦਾ ਵਾਅਦਾ ਵੀ ਕੀਤਾ, ਪਰ ਵੇਲਾ ਹੀ ਨਹੀਂ ਸੀ ਮਿਲਦਾ। ਜੋ ਕਦੇ ਵੇਲਾ ਮਿਲਦਾ ਤਾਂ ਪੱਲੇ ਪੈਸਾ ਹੀ ਨਹੀਂ ਸੀ ਹੁੰਦਾ। ਮਾਝਾ ਦਾ ਜਿਹੜਾ ਪਿਓ ਸੀ ਉਮਰਦੀਨ ਹਦੀਸ ਦੀਆਂ ਗੱਲਾਂ ਕਰਦਾ, ਸ਼ੇਖ ਸਾਦੀ ਦੀਆਂ ਕਹਾਵਤਾਂ ਸੁਣਾਉਂਦਾ ਅਤੇ ਨਮਾਜ਼ਾਂ ਪੜ੍ਹਦਾ ਰਹਿੰਦਾ। ਉਹਦੀ ਬਿਮਾਰ ਵੋਟੀ ਵੀ ਨਮਾਜ਼ ਪੜ੍ਹਦੀ ਅਤੇ ਰੋਜ਼ੇ ਰੱਖਦੀ ਸੀ, ਪਰ ਮਾਸੀ ਬਸ਼ੀਰਾ ਅਤੇ ਬਾਕੀ ਦੇ ਸਾਰੇ ਬਿਲਕੁਲ ਪਰਵਾਹ ਨਾ ਕਰਦੇ, ਹੱਸਦੇ ਖੇਡਦੇ ਅਤੇ ਮੇਲ ਮਿਲਾਪ ਕਰਦੇ ਖੁਸ਼ ਰਹਿੰਦੇ। ਜ਼ੋਹਰਾ 6 ਜਮਾਤਾਂ ਪੜ੍ਹੀ ਹੋਈ ਸੀ ਅਤੇ ਉਸ ਫਿਲਮਾਂ ਵੀ ਵੇਖੀਆਂ ਹੋਈਆਂ ਸਨ। ਉਸ ਵੀ ਫਿਲਮਾਂ ਬਾਰੇ ਮੈਨੂੰ ਬਹੁਤ ਕੁਝ ਦੱਸਿਆ, ਪਰ ਮੈਂ ਫਿਲਮਾਂ ਵੇਖਾਂ ਕਿਵੇਂ? ਮੇਰੇ ਪੱਲੇ ਅਤੇ ਸ਼ਹਿਰ ਜਾਵਣ ਵਾਸਤੇ ਕਿਰਾਇਆ ਵੀ ਨਹੀਂ ਸੀ ਹੁੰਦਾ, ਅਤੇ ਨਾ ਹੀ ਕਿੱਧਰੋਂ ਪੈਸਾ ਮਿਲ ਜਾਵਣ ਦੀ ਆਸ ਸੀ ਮੈਨੂੰ। ਫਿਲਮ ਵੇਖਣਾ ਵੀ ਮੇਰੇ ਲਈ ਇੱਕ ਰੀਝ ਬਣ ਗਈ ਹੋਈ ਸੀ, ਜਿਹੜੀ ਛੇਤੀ ਪੂਰੀ ਹੁੰਦੀ ਨਜ਼ਰ ਨਹੀਂ ਸੀ ਆਉਂਦੀ। ਇਹ ਦੁੱਖ ਵੀ ਮੇਰੇ ਅੰਦਰ ਸਾੜ ਪਾਵਣ ਲੱਗ ਪਿਆ ਅਤੇ ਮੈਨੂੰ ਆਪਣੀ ਬੇਬਸੀ ਦੇ ਉੱਤੇ ਗੁੱਸਾ ਵੀ ਆਉਣ ਲੱਗ ਪਿਆ ਸੀ। ਮੈਥੋਂ ਛੋਟਾ ਮੁਹੰਮਦ ਹੁਸੈਨ ਛੇਤੀ ਮੇਰੇ ਨਾਲ ਆ ਰਲਿਆ, ਵਾਹੀ ਬੀਜੀ ਦੇ ਕੰਮਾਂ ਦੇ ਵਿੱਚ ਹੱਥ ਪਾਵਣ ਲੱਗ ਪਿਆ। ਡੰਗਰ ਵੱਛਾ ਬੰਨ ਖੋਲ੍ਹ ਲੈਂਦਾ ਸੀ ਅਤੇ ਲਿਆਰੀਆਂ ਵੀ ਸ਼ੌਂਕ ਦੇ ਨਾਲ ਚੋਇਆ ਕਰਦਾ, ਡੰਗਰਾਂ ਦੀ ਟਹਿਲ ਸੇਵਾ ਵੀ ਚੰਗੀ ਕਰਦਾ ਅਤੇ ਘੋਲ ਕੌਡੀ ਨੂੰ ਵੀ ਰੀਝ ਦੇ ਨਾਲ ਕਰਦਾ ਸੀ। ਮੇਰੇ ਨਾਲ ਆ ਖਲੋਵਣ ਕਾਰਨ ਮੈਨੂੰ ਬਹੁਤ ਸੁਖਾਈ ਹੋ ਗਈ ਸੀ। ਮੇਰੇ ਨਾਲੋਂ ਬਹੁਤਾ ਕੰਮ ਉਹ ਕਰਨ ਲੱਗ ਪਿਆ, ਸਗੋਂ ਉਹਦੀ ਕੋਸ਼ਿਸ਼ ਹੁੰਦੀ ਸੀ ਕਿ ਮੈਨੂੰ ਘੱਟ ਕੰਮ ਕਰਨਾ ਪਵੇ। ਮੁਹੰਮਦ ਹੁਸੈਨ ਪਿਓ ਦੇ ਸੁਭਾਅ ਨੂੰ ਸਮਝਦਾ ਸੀ, ਮੇਰੀ ਕੋੜ ਦਾ ਵੀ ਜਾਣੂ ਸੀ। ਇਸੇ ਲਈ ਖੋਰੇ ਭਰਾ ਨੂੰ ਮੇਰੇ ਨਾਲ ਹਮਦਰਦੀ ਸੀ। ਯੋਧੇ ਵਾਲੇ ਕੋਲੋਂ ਜਾਨ ਛੁੱਟੀ ਅਤੇ ਮੇਰੀ ਫਿਕਰ ਮੁੱਕੀ। ਪਿਓ ਦੀ ਨਜ਼ਰ ਤਾਂ ਸਿਰਫ ਕਮਾਈ ਦੇ ਉੱਤੇ ਰਹਿੰਦੀ ਸੀ। ਕਿਸੇ ਨੂੰ ਮਾੜੀ ਮੋਟੀ ਤਕਲੀਫ ਹੋਵੇ, ਖੰਘ ਤਾਪ, ਪਿਓ ਕਦੀ ਵੀ ਆਰਾਮ ਕਰਨ ਨੂੰ ਨਹੀਂ ਸੀ ਕਹਿੰਦਾ, ਕੰਮ ਕਰੋ। ਜੇ ਕਦੇ ਪਿਓ ਨੂੰ ਆਪ ਤਾਪ ਚੜ ਜਾਂਦਾ ਤਾਂ ਪੂਰੇ ਟੱਬਰ ਨੂੰ ਭਜਾਈ ਰੱਖਦਾ, ਸਾਰੇ ਉਹਦੀ ਟਹਿਲ ਸੇਵਾ ਦੇ ਵਿੱਚ ਹੀ ਹਾਜ਼ਰ ਰਹਿੰਦੇ। ਵਾਹੀ ਬੀਜੀ ਦਾ ਸਾਰਾ ਹਿਸਾਬ ਪਿਓ ਆਪਣੇ ਕੋਲ ਰੱਖਦਾ ਸੀ। ਅਸੀਂ ਜਿਹੜੇ ਰਾਤ ਦਿਨ ਇੱਕ ਕਰਨ ਵਾਲੇ ਸਾਂ, ਸਾਨੂੰ ਤਾਂ ਕੁਝ ਮਾਲੂਮ ਹੀ ਨਹੀਂ ਸੀ ਹੁੰਦਾ ਕਿ ਕਿੰਨੀ ਕਮਾਈ ਹੋਈ ਹੈ ਅਤੇ ਕਿੰਨਾ ਖਰਚਾ ਹੋਇਆ ਹੈ। ਇਹ ਤਾਂ ਸਾਨੂੰ ਵੀ ਮਾਲੂਮ ਸੀ, ਮਸਾਂ ਰੋਟੀ ਟੁੱਕਰ ਹੀ ਪੂਰਾ ਹੁੰਦਾ ਰਹੇ ਤਾਂ ਬੜੀ ਗੱਲ ਹੈ,
ਸ਼ੌਂਕ ਨੂੰ ਪਾਲਣ ਦੇ ਲਈ ਸਾਡੇ ਕੋਲ ਵਿਹਲਾ ਸਮਾਂ ਵੀ ਤਾਂ ਨਹੀਂ ਸੀ ਨਾ ਬਚਦਾ। ਵਾਹੀ ਦੇ ਦਿਨਾਂ ਦੇ ਵਿੱਚ ਸਰਗੀ ਤੋਂ ਲੈ ਕੇ ਸੋਤੇ ਤੀਕਰ ਕੰਮ ਹੀ ਕੰਮ ਹੁੰਦੇ ਹੈ। ਜੇ ਵਾਹੀ ਬੀਜੀ ਵੱਲੋਂ ਕੁਝ ਸਾਹ ਪੈਂਦਾ ਤਾਂ ਫਿਰ ਗੱਡ ਚਿੱਬੜ ਜਾਇਆ ਕਰਦੀ। ਪਿੰਡੋਂ ਪੱਠਾ ਦਿੱਤਾ ਅਤੇ ਤੂੜੀ ਪਰਾਲੀ ਲੈ ਕੇ ਲਾਹੌਰ ਲਿਆਉਂਦੇ ਸਾਂ। ਇੱਥੇ ਮਾਲ ਵੇਚ ਕੇ ਜੋ ਵੀ ਪੈਸੇ ਮਿਲਦੇ ਪਿਓ ਨੂੰ ਜਾ ਕੇ ਫੜਾ ਦਿੰਦੇ ਸਾਂ। ਗੱਡ ਜਾਣੀ ਕਿ ਗੱਡਾ, ਗੱਡ ਦੇ ਫੇਰੇ ਲਾਵਣ ਦੇ ਨਾਲ ਤੰਗੀ ਕੁਝ ਘੱਟ ਹੁੰਦੀ, ਉਹ ਵੀ ਇੰਨੀ ਕੁ ਕਿ ਇੱਕ ਵੇਲੇ ਲਈ ਘਰ ਦੇ ਵਿੱਚ ਹਾਂਡੀ ਪੱਕਣ ਲੱਗ ਪਈ ਸੀ। ਪਿਓ ਪਹਿਲਾਂ ਹੀ ਗਵੇੜੀ ਕਿਸਮ ਦਾ ਬੰਦਾ ਸੀ, ਹੁਣ ਚਿੱਟੇ ਲੀੜੇ ਪਾ ਕੇ ਅਸਲੋਂ ਹੀ ਸ਼ੌਂਕੀ ਹੋ ਗਿਆ ਸੀ। ਉਹ ਪੁੱਤਰਾਂ ਘਰ ਬਾਰ ਦਾ ਸਾਰਾ ਕੰਮ ਜੋ ਸਾਂਭਲਿਆ ਸੀ ਨਾ, ਮਾਂ ਵਿਚਾਰੀ ਦਾ ਉਹੀ ਹਾਲ ਸੀ। ਉਹਦੇ ਕੰਮਾਂ ਦੇ ਵਿੱਚ ਕੋਈ ਘਾਟਾ ਨਹੀਂ ਸੀ ਹੋਇਆ। ਵਾਹੀ ਬੀਜੀ ਦੇ ਕੰਮਾਂ ਦੇ ਨਾਲ ਘਰ ਦੇ ਕੰਮਾਂ ਕਾਜਾਂ ਨੂੰ ਸਾਂਭਣਾ ਕੋਈ ਸੌਖੀ ਗੱਲ ਤਾਂ ਨਹੀਂ ਸੀ। ਭਾਵੇਂ ਭੂਆ ਵੀ ਘਰ ਦੇ ਕੰਮ ਕਾਜ ਦੇ ਵਿੱਚ ਹੱਥ ਪਾਉਂਦੀ ਸੀ, ਫਿਰ ਵੀ ਕੰਮ ਹੀ ਬਹੁਤ ਸੀ। ਅਸੀਂ ਗੱਡੇ ਲੈ ਕੇ ਸ਼ਹਿਰ ਜਾਂਦੇ ਤਾਂ ਪਿੱਛੇ ਡੰਗਰ ਵੱਛੇ ਨੂੰ ਸਾਂਭਣਾ, ਖੋਲ੍ਹਣਾ, ਪੱਠੇ ਦੱਥੇ ਪਾਵਣਾ, ਸਾਰਾ ਕੁਝ ਮਾਂ ਨੂੰ ਹੀ ਨਜਿੱਠਣਾ ਪੈਂਦਾ ਸੀ। ਮੈਥੋਂ ਤੀਜੀ ਥਾਵੇਂ ਨਜ਼ੀਰ ਬਹੁਤ ਛੋਟਾ ਸੀ, ਅਜੇ ਸਕੂਲ ਜਾਂਦਾ ਸੀ। ਮੁਹੰਮਦ ਹੁਸੈਨ ਦੇ ਸਿਵਾ ਅਸੀਂ ਦੋਵੇਂ ਭਰਾ ਯਾਨੀ ਨਜ਼ੀਰ ਅਤੇ ਮੈਂ ਜਿੱਦੀ ਕਿਸਮ ਦੇ ਸਾਂ। ਸਾਨੂੰ ਗੁੱਸਾ ਵੀ ਐਵੇਂ ਹੀ ਆ ਜਾਇਆ ਕਰਦਾ ਸੀ। ਮਾਂ ਦੱਸਦੀ ਸੀ ਕਿ ਮੈਨੂੰ ਛੋਟਿਆਂ ਹੁੰਦਿਆਂ ਹੀ ਇੱਕ ਸਾਹੀ ਦੀ ਮਰਜ਼ ਸੀ, ਮਤਲਬ ਹੈ ਕਿ ਮੈਂ ਗੁੱਸੇ ਦੇ ਨਾਲ ਇੰਨਾ ਰੋਂਦਾ ਸਾਂ ਕਿ ਬੇਹੋਸ਼ ਹੋ ਕੇ ਡਿੱਗ ਪਿਆ ਕਰਦਾ ਸਾਂ। ਮੇਰਾ ਸਾਹ ਉੱਖੜ ਜਾਇਆ ਕਰਦਾ ਸੀ, ਮੈਨੂੰ ਦੰਦਣ ਪੈ ਜਾਂਦੀ ਸੀ, ਮੇਰਾ ਪਿਸ਼ਾਬ ਨਿਕਲ ਜਾਂਦਾ ਸੀ। ਅੱਜ ਤੀਕਰ ਮੇਰੀ ਨਾਨੀ ਮੇਰੇ ਬਾਰੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਦੱਸੀ। ਜਾਂ ਖੋਰੇ ਇਹ ਵੀ ਹੋ ਸਕਦਾ ਹੈ ਨਾਨਕਿਆਂ ਮੈਨੂੰ ਰੋਵਣ ਹੀ ਨਾ ਦਿੱਤਾ ਹੋਵੇ। ਸਾਰੇ ਮੈਨੂੰ ਪਿਆਰ ਕਰਦੇ ਸਨ, ਮੇਰਾ ਲਾਡ ਵੇਖਦੇ ਸਨ, ਮੇਰੀ ਜਿੱਦ ਪੂਰੀ ਕਰਦੇ ਸਨ। ਕੁਝ ਅਰਸੇ ਮਗਰੋਂ ਅਸਾਂ ਕੋਠਾ ਛੱਤ ਲਿਆ। ਕੋਠਾ ਭਾਵੇਂ ਕੱਚਾ ਹੀ ਸੀ ਪਰ ਝੁੱਗੀ ਦੇ ਨਾਲੋਂ ਤਾਂ ਚੰਗਾ ਸੀ। ਇਸ ਲਈ ਅਸੀਂ ਆਪਣੇ ਹਲਕੇ ਦੇ ਵਿੱਚ ਮੁਅੱਜਜ਼ ਬਣ ਗਏ ਸਾਂ, ਜਾਂ ਆਪਣੇ ਆਪ ਨੂੰ ਮੁਅੱਜਜ਼ ਸਮਝਣ ਲੱਗ ਪਏ ਸਾਂ। ਕੰਮ ਤਾਂ ਰਾਤ ਦਿਨ ਦਾ ਸੀ, ਕਦੀ ਵੀ ਨਹੀਂ ਸੀ ਮੁੱਕਦਾ। ਫਿਰ ਵੀ ਮੈਂ ਕਿਸੇ ਨਾ ਕਿਸੇ ਬਹਾਨੇ ਜ਼ੋਹਰਾ ਨੂੰ ਜ਼ਰੂਰ ਮਿਲ ਲੈਂਦੀ ਸਾਂ। ਜ਼ੋਹਰਾ ਦੇ ਉੱਤੇ ਤਾਂ ਕੁਝ ਹੋਰ ਹੀ ਰੰਗਤਾਂ ਚੜ੍ਹ ਰਹੀਆਂ ਸਨ। ਉਹਦੇ ਅੰਗ ਅੰਗ ਦੇ ਵਿੱਚ ਜੋਬਨ ਭਰ ਰਿਹਾ ਸੀ, ਉਹਦੇ ਬੁੱਲਾਂ ਦੀ ਰੰਗਤ ਹੋਰ ਸੁਰਖ ਹੁੰਦੀ ਜਾ ਰਹੀ ਸੀ। ਇੰਝ ਲੱਗਦਾ ਜਿਵੇਂ ਰਸ ਭਰੇ ਅਤੇ ਮਿੱਠੇ ਹੋਵਣ। ਫਿਰ ਉਹ ਨਿੰਮਾ ਨਿੰਮਾ ਮੁਸਕਰਾਉਂਦੀ ਵੀ ਬਹੁਤ ਸੋਹਣਾ ਸੀ। ਸਾਫ਼ ਸੁਥਰਾ ਬਾਣਾ ਪਾਉਂਦੀ ਸੀ ਅਤੇ ਮੂੰਹ ਹੱਥ ਵੀ ਧੋ ਕੇ ਰੱਖਦੀ। ਮੈਂ ਵੀ ਸਾਫ਼ ਸੁਥਰਾ ਰਹਿਣ ਦੇ ਲਈ ਸ਼ਹਿਰੋਂ ਖੁਸ਼ਬੋਈ ਵਾਲਾ ਸਾਬਣ ਖਰੀਦ ਕੇ ਲਿਆਇਆ ਸਾਂ ਅਤੇ ਰੋਜ਼ ਜੁੱਸੇ ਨੂੰ ਮਲ ਮਲ ਕੇ ਧੋਇਆ ਕਰਦਾ। ਫਿਰ ਕੀਮਤੀ ਖੁਸ਼ਬੋਈ ਵਾਲਾ ਸਾਬਣ ਆਪਣੇ ਛੋਟੇ ਭਰਾਵਾਂ ਦੇ ਕੋਲੋਂ ਲੁਕੋ ਕੇ ਰੱਖਣ ਲੱਗ ਪਿਆ ਸਾਂ। ਇਹ ਪਹਿਲੀ ਵਿੱਥ ਸੀ ਜਿਹੜੀ ਮੈਂ ਭਰਾਵਾਂ ਦੇ ਨਾਲ ਪਾ ਰਿਹਾ ਸਾਂ। ਖੋਰੇ ਮੇਰੇ ਵਿੱਚ ਤਲਖੀ, ਕੌੜ, ਕੁੜੱਤਣ ਅਤੇ ਖੁਦਗਰਜ਼ੀ ਵੱਧਦੀ ਜਾ ਰਹੀ ਸੀ। ਬਹੁਤੇ ਕੰਮ ਤਾਂ ਬਹੁਤ ਮੁਸ਼ੱਕਤ ਮਗਰੋਂ ਹੀ ਸੁਖਾਈ ਦੇ ਨਾਂ ਹੁੰਦੀ ਸੀ ਤਾਂ ਮੈਂ ਸੋਚਣ ਲੱਗ ਪੈਂਦਾ ਸਾਂ ਸਾਡਾ ਜੀਵਨ ਇੰਜ ਦਾ ਕਿਉਂ ਹੈ, ਅਸਾਂ ਕੀ ਹਾਂ, ਕੌਣ ਹਾਂ। ਮੁਹੰਮਦ ਹੁਸੈਨ ਠੰਡੇ ਸੁਭਾਅ ਦਾ ਸੀ ਅਤੇ ਮੇਰੇ ਸਵਾਲ ਅਤੇ ਤਲਖੀ ਨੂੰ ਮਹਿਸੂਸ ਕਰਦਾ ਅਤੇ ਆਖਦਾ, ਭਰਾ ਅਸੀਂ ਆਪਣੀ ਮਰਜ਼ੀ ਦਾ ਥੋੜ੍ਹਾ ਜੀਵਨ ਜਿਉਂਦੇ ਹਾਂ। ਅਖੇ ਵਾਗੋਏ ਢਗਿਆ ਸਾਈਆਂ ਦੀ ਰਜ਼ਾ ਦੇ ਨਾਲ। ਮੈਂ ਹੋਰ ਤਲਖ ਹੋ ਕੇ ਆਖਦਾ, ਉਹ ਸਾਈਂ ਕੌਣ ਨੇ ਜਿਨ੍ਹਾਂ ਦੀ ਰਜ਼ਾ ਸਾਡੇ ਉੱਤੇ ਹੀ ਆ ਟਿਕਦੀ ਹੈ। ਇੰਝ ਹੀ ਹਯਾਤੀ ਗੁਜ਼ਾਰ ਰਹੇ ਸਾਂ ਨਾ ਸਮਝੀ ਅਤੇ ਬੇਵਸਾਹੀ ਦੇ ਵਿੱਚ। ਕੋਈ ਕਿਸੇ ਨੂੰ ਦੱਸਣ ਅਤੇ ਸਮਝਾਉਣ ਵਾਲਾ ਨਹੀਂ ਸੀ ਹੁੰਦਾ, ਆਪੇ ਗਵੇੜ ਅਤੇ ਟੇਵੇ ਲਾ ਕੇ ਜੀਵਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਸਾਂ। ਰਾਹ ਕੋਈ ਨਹੀਂ ਸੀ ਨਜ਼ਰ ਆਉਂਦੀ। ਐਸੇ ਹਾਲਾਤ ਦੇ ਵਿੱਚ ਮੈਂ ਅੰਦਰੋਂ ਅੰਦਰ ਹੀ ਕੁੜਦਾ ਰਹਿੰਦਾ ਸਾਂ। ਗੱਡ ਜਾਣੀ ਕਿ ਗੱਡੇ ਦੀ ਮੋਹਰੀ ਬੈਠਾ ਜਾਂ ਹਲ ਦੀ ਜਿਹੜੀ ਸੀ ਜੰਗੀ ਪਿੱਛੇ ਮੈਂ ਜਦ ਵੀ ਕੋਈ ਗੀਤ ਗਾਉਂਦਾ ਤਾਂ ਉਹ ਵੀ ਤਲਖ ਹੋ ਕੇ ਹੀ ਮੇਰੇ ਮੂੰਹੋਂ ਨਿਕਲਦੇ ਸਨ। ਜ਼ੋਹਰਾ ਦਾ ਖਿਆਲ ਵੀ ਕੋਈ ਤਸੱਲੀ ਨਹੀਂ ਸੀ ਦਿੰਦਾ। ਖੋਰੇ ਕਿਉਂ ਮੈਨੂੰ ਬੇਚੈਨੀ ਜਿਹੀ ਲੱਗੀ ਰਹਿੰਦੀ ਸੀ ਅਤੇ ਕਦੇ ਕਦੇ ਗੁੱਸੇ ਦੇ ਨਾਲ ਮੇਰੇ ਅੱਥਰੂ ਵੀ ਨਿਕਲ ਆਉਂਦੇ ਸਨ। ਘਰ ਦੇ ਵਿੱਚ ਪਿਓ ਨੇ ਕੁਝ ਪੰਜਾਬੀ ਦੇ ਕਿੱਸੇ ਰੱਖੇ ਹੋਏ ਸਨ।
ਕਦੇ ਪੜ੍ਹਦਾ ਹੋਵੇਗਾ ਮੇਰਿਆ ਮੇਰਾ ਗੁੱਸਾ ਕਿੱਸਿਆਂ 'ਤੇ ਨਿਕਲਦਾ ਸੀ ਕਿੱਸੇ ਪੜ੍ਹ ਕੇ ਜਿਹੜਾ ਕਿੱਸੇ ਪੜ੍ਹ ਕੇ ਮੈਂ ਸਖ਼ਤ ਨੁਕਤਾਚੀਨੀ ਕਰਦਾ ਸਾਂ ਉਹਨਾਂ ਦੇ ਮੁਕਾਬਲੇ ਦੇ ਵਿੱਚ ਆਪਣੇ ਕੋਲੋਂ ਜੋੜ ਕੇ ਘੜਦਾ ਸਾਂ ਪਰ ਵਾਰਸ ਸ਼ਾਹ ਜਿਹੜੀ ਹੀਰ ਦੀ ਤਾਰੀਫ਼ ਲਿਖੀ ਸੀ ਉਹ ਮੈਨੂੰ ਬਹੁਤ ਪਸੰਦ ਆਉਂਦੀ ਮੈਨੂੰ ਤਾਂ ਜ਼ੋਹਰਾ ਉਸੇ ਹੀਰ ਵਰਗੀ ਜਾਪਦੀ ਸੀ ਮੈਂ ਰਾਂਝਾ ਨਹੀਂ ਸਾਂ ਮੈਨੂੰ ਵੰਜਲੀ ਵਜਾਵਣੀ ਨਹੀਂ ਸੀ ਆਉਂਦੀ ਜਦਕਿ ਪਿੰਡ ਦੇ ਸਾਰੇ ਮੁੰਡੇ ਸੋਹਣੀ ਵੰਜਲੀ ਵਜਾ ਲੈਂਦੇ ਸਨ ਵੰਜਲੀ ਵਜਾਵਣ ਦਾ ਵੱਲ ਨਾ ਆਵਣ ਉੱਤੇ ਮੈਨੂੰ ਵੀ ਖਿੱਝ ਚੜਿਆ ਕਰਦੀ ਸੀ ਗੁੱਸਾ ਮੈਂ ਬੁੱਲੇ ਸ਼ਾਹ ਦੀ ਕਿਤਾਬ ਪੜ੍ਹ ਕੇ ਉਹਦੇ ਉੱਤੇ ਕੱਢਦਾ ਸਾਂ ਕਿ ਮਾਟੀ ਘੋੜਾ ਮਾਟੀ ਜੋੜਾ ਮਾਟੀ ਦਾ ਅਸਵਾਰ ਲੈ ਭਲਾ ਹਰ ਚੀਜ਼ ਮਿੱਟੀ ਦੀ ਕਿਵੇਂ ਹੋ ਸਕਦੀ ਹੈ ਮੈਂ ਖਿਆਲ ਕਰਦਾ ਜੇ ਹਰ ਚੀਜ਼ ਮਿੱਟੀ ਦੀ ਹੈ ਤਾਂ ਫਿਰ ਕੋਈ ਸਾਂਝ ਵੀ ਤਾਂ ਹੋਵੇ ਜ਼ਿਮੀਂਦਾਰ ਉੱਚਾ ਅਤੇ ਰਾਹਕ ਨੀਵਾਂ ਕਿਉਂ ਨੇ ਆਪਸ ਦੇ ਵਿੱਚ ਸਾਂਝ ਕੀ ਹੈ ਇਹ ਸਭ ਝੂਠ ਹੈ ਸਭ ਝੂਠ ਹੈ ਐਵੇਂ ਲੋਕਾਂ ਨੂੰ ਵਰਚਾਵਣ ਦੇ ਲਈ ਪੁੱਠੇ ਸਿੱਧੇ ਜੋੜ ਜੋੜ ਕੇ ਵੇਚੀ ਜਾਂਦੇ ਨੇ ਹੀਰ ਰਾਂਝੇ ਦੀ ਕਿਤਾਬ ਦੇ ਵਿੱਚ ਲਿਖੇ ਸ਼ੇਰ ਕੁਝ ਕੁਝ ਚੰਗੇ ਲੱਗਦੇ ਸਨ ਅਤੇ ਕੁਝ ਅਸਲੋਂ ਹੀ ਨਾ ਪਸੰਦ ਹੀਰ ਦਾ ਅਸਲ ਚੰਗਾ ਲੱਗਦਾ ਸੀ ਪਰ ਰਾਂਝੇ ਨੂੰ ਤਾਂ ਗਾਲਾਂ ਕੱਢਦਾ ਹੁੰਦਾ ਸਾਂ ਮੇਰੇ ਖਿਆਲ ਦੇ ਵਿੱਚ ਜਦ ਰਾਂਝੇ ਨੂੰ ਮੌਕਾ ਮਿਲਿਆ ਸੀ ਤਾਂ ਫਿਰ ਉਸ ਫਾਇਦਾ ਕਿਉਂ ਨਹੀਂ ਲਿਆ ਹੀਰ ਦੇ ਆਖਣ ਉੱਤੇ ਉਹਨੂੰ ਲੈ ਕੇ ਨੱਸ ਕਿਉਂ ਨਹੀਂ ਸੀ ਗਿਆ ਰਾਂਝਾ ਤਾਂ ਅਸਲੋਂ ਹੀ ਮੈਨੂੰ ਮੂਰਖ ਲੱਗਦਾ ਸੀ ਸਾਹਿਬਾਂ ਵਾਲਾ ਮਿਰਜ਼ਾ ਦਿਲ ਨੂੰ ਲੱਗਦਾ ਸੀ ਉਹ ਹਿੰਮਤ ਤਾਂ ਕੀਤੀ ਭਾਵੇਂ ਮਾਰਿਆ ਹੀ ਗਿਆ ਸੀ ਉਸ ਕੰਮ 'ਤੇ ਮਰਦਾਂ ਵਾਲਾ ਕੀਤਾ ਸੀ ਮਰ ਤੇ ਰਾਂਝਾ ਵੀ ਗਿਆ ਇਹੋ ਜਿਹੇ ਹੀ ਖਿਆਲ ਉਸਦੇ ਹੁੰਦੇ ਸਨ ਅਤੇ ਮੇਰੇ ਉਸ ਵੇਲੇ ਨੁਕਤਾਚੀਨੀ ਕਰਨਾ ਮੇਰੀ ਆਦਤ ਬਣਨ ਲੱਗ ਪਈ ਹਰ ਇੱਕ ਦੇ ਨਾਲ ਬਹਿਸ ਕਰਨ ਲੱਗ ਜਾਣਾ ਅਤੇ ਬਹਿਸ ਦੇ ਵਿੱਚ ਪੈਣ ਲੱਗ ਜਾਣਾ ਫਿਰ ਝਗੜਨਾ ਆਪਣੇ ਆਪ ਹੀ ਹੋ ਜਾਂਦਾ ਸੀ ਨਵੀਆਂ ਜ਼ਮੀਨਾਂ ਆਬਾਦ ਕਰਨ ਦੇ ਲਈ ਇੱਕ ਹੋਰ ਖਾਲ ਦੀ ਲੋੜ ਸੀ 37 ਹਾਰਸ ਪਾਵਰ ਦਾ ਟਿਊਬਵੈੱਲ ਪਾਣੀ ਬਹੁਤ ਸੁੱਟਦਾ ਸੀ ਇੱਕ ਵਾਰੀ ਫਿਰ ਸਾਰੇ ਰਾਹਕਾਂ ਨੂੰ ਖਾਲ ਉੱਤੇ ਕੰਮ ਕਰਨਾ ਪੈ ਗਿਆ ਰਾਹਕ ਜਾਣਦੇ ਸਨ ਕਿ ਜਦ ਤੀਕਰ ਜ਼ਿਮੀਂਦਾਰ ਦੀ ਇਜਾਜ਼ਤ ਨਾ ਮਿਲੀ ਆਪਣੀ ਆਪਣੀ ਵਾਹੀ ਦਾ ਕੰਮ ਨਹੀਂ ਸਾ ਕਰ ਸਕਦੇ ਸਾਰੇ ਰਾਹਕ ਇੱਕੋ ਜ਼ਿਮੀਂਦਾਰ ਦੇ ਸਨ ਜਿਹੜਾ ਢਿੱਲ ਮੱਠ ਕਰਦਾ ਉਹਨੂੰ ਭੋਏ ਤੋਂ ਹੀ ਜਵਾਬ ਮਿਲ ਜਾਂਦਾ ਫਿਰ ਕਈ ਤਰਲੇ ਮਿੰਨਤਾਂ ਕਰਨ ਮਗਰੋਂ ਦੁਬਾਰਾ ਵਾਹੀ ਦੇ ਲਈ ਭੋਈ ਲੱਭਦੀ ਸੀ ਸਾਰੇ ਰਾਹਕ ਛੇਤੀ ਤੋਂ ਛੇਤੀ ਖਾਲ ਬੰਨ੍ਹ ਕੇ ਆਪਣੇ ਕੰਮਾਂ ਕਾਜਾਂ ਦੇ ਲਈ ਵਿਹਲੇ ਹੋਣਾ ਚਾਹੁੰਦੇ ਸੀ ਇਸ ਦੇ ਲਈ ਉਹ ਪੂਰੇ ਦਿਲ ਅਤੇ ਧਿਆਨ ਦੇ ਨਾਲ ਜੁੱਪੇ ਹੋਏ ਸਨ ਅਸੀਂ ਦੋਵੇਂ ਭਰਾ ਵੀ ਖਾਲ ਉੱਤੇ ਕੰਮ ਕਰਨ ਆਏ ਸਾਂ ਚਾਚਾ ਅੱਲਾ ਦਿੱਤਾ ਉਹਦਾ ਗੁਆਂਢੀ ਉਮਰਦੀਨ ਵੀ ਖਾਲ ਉੱਤੇ ਮਿੱਟੀ ਪਾਵਣ ਦੇ ਲਈ ਆਏ ਹੋਏ ਸੀ ਛਾਹ ਵੇਲੇ ਤੀਕਰ ਮਿੱਟੀ ਦੇ ਨਾਲ ਮਿੱਟੀ ਹੋਏ ਰਾਹਕ ਥੱਕ ਗਏ ਪਰ ਛਾਹ ਵੇਲਾ ਆਵਣ ਤੀਕਰ ਆਪਣੇ ਆਪ ਨੂੰ ਕੰਮ ਉੱਤੇ ਲਾਈ ਰੱਖਣਾ ਪੈ ਰਿਹਾ ਸੀ ਰਾਹਕ ਕਈ ਕਹੀ ਦਾ ਟੱਪਾ ਸੁੱਟਣ ਵੇਲੇ ਪਿੰਡ ਵੱਲ ਵੀ ਝਾਤੀ ਮਾਰਦੇ ਸਨ ਵੇਖਦੇ ਸਨ ਕਿ ਛਾਹ ਵੇਲੇ ਦੀਆਂ ਰੋਟੀਆਂ ਲੈ ਕੇ ਕੋਈ ਪਿੰਡੋਂ ਤੁਰਿਆ ਹੈ ਕਿ ਨਹੀਂ ਹੌਲੀ ਹੌਲੀ ਪਿੰਡ ਵੱਲੋਂ ਛਾਹ ਵੇਲਾ ਲਿਆਵਣ ਵਾਲੀਆਂ ਆ ਰਹੀਆਂ ਸਨ ਕਰਮੋ ਕਰਮੀ ਸਾਰਿਆਂ ਦੇ ਛਾਹ ਵੇਲੇ ਆ ਗਏ ਪਰ ਸਾਡਾ ਛਾਹ ਵੇਲਾ ਘਰੋਂ ਨਹੀਂ ਸੀ ਨਿਕਲਿਆ ਮਾਝਾ ਅਤੇ ਜ਼ੋਹਰਾ ਵੀ ਛਾਹ ਵੇਲਾ ਲੈ ਕੇ ਆ ਗਈਆਂ ਜਦ ਉਮਰਦੀਨ ਅਤੇ ਚਾਚਾ ਅੱਲਾ ਦਿੱਤਾ ਛਾਹ ਵੇਲਾ ਕਰ ਲਿਆ ਮਾਝਾ ਅਤੇ ਜ਼ੋਹਰਾ ਖਾਲੀ ਭਾਂਡੇ ਚੁੱਕ ਕੇ ਘਰ ਨੂੰ ਪਰਤਣ ਵੇਲੇ ਸਾਡੇ ਕੋਲੋਂ ਲੰਘੀਆਂ ਜ਼ੋਹਰਾ ਪੁੱਛਿਆ ਤੁਸਾਂ ਦਾ ਛਾਹ ਵੇਲਾ ਕਿਸ ਲਿਆਵਣਾ ਏ ਮੈਂ ਭਰਾ ਕੋਲੋਂ ਅੱਖ ਬਚਾ ਕੇ ਆਖਿਆ ਇਹ ਹੀ ਤਾਂ ਸਮਝ ਨਹੀਂ ਆਉਂਦੀ ਕਿ ਅਸਾਂ ਦੀ ਰੋਟੀ ਕਿੱਥੋਂ ਆਵਣੀ ਏ ਜ਼ੋਹਰਾ ਦੇ ਕੁਝ ਆਖਣ ਤੋਂ ਪਹਿਲਾਂ ਹੀ ਮਾਝਾ ਬੋਲ ਪਈ ਮੱਕੀਓ ਸਦੀ ਨਿਓ ਈ ਆਵਸੀ ਢਗਿਆਂ ਦੇ ਲਈ ਰੋਟੀ ਅਤੇ ਸਾਊ ਇੰਝ ਤਰਸਦੇ ਹੀ ਰਹਿ ਜਾਂਦੇ ਨੇ ਦੋਵੇਂ ਗੁਟਕਦੀਆਂ ਹੋਈਆਂ ਚਲੀਆਂ ਗਈਆਂ ਮੈਨੂੰ ਸੋਚਾਂ ਘੇਰ ਲਿਆ ਮਾਝਾ ਦਾ ਕੀ ਮਤਲਬ ਹੈ ਕੀ ਕਹਿ ਗਈ ਹੈ ਮੈਨੂੰ ਕੀ ਮੈਂ ਸਾਊ ਹਾਂ ਸਾਊ ਦਾ ਕੀ ਮਤਲਬ ਹੋਇਆ ਢਗੇ ਆਖਾਂ ਦੇ ਕੀ ਮਾਨੇ ਹੋਏ ਮੁਹੰਮਦ ਹੁਸੈਨ ਜਿਹੜਾ ਸਭ ਕੁਝ ਚੁੱਪ ਕਰਕੇ ਸੁਣਦਾ ਰਿਹਾ ਸੀਗਾ ਮੇਰੇ ਵੱਲ ਮੁਸਕਰਾ ਕੇ ਵੇਖਦਾ ਹੋਇਆ ਬੋਲਿਆ ਬਹੁਤਾ ਸੋਚਿਆ ਨਾ ਕਰ ਭਰਾ ਅਸਾਂ ਸਾਊ ਢਗੇ ਹੀ ਰਹੀਏ ਤਾਂ ਚੰਗਾ ਏ ਜੇ ਤੈਥੋਂ ਕੰਮ ਨਹੀਂ ਹੁੰਦਾ ਤਾਂ ਨਾ ਕਰਿਆ ਕਰ ਮੈਂ ਤੇਰੇ ਹਿੱਸੇ ਦਾ ਵੀ ਕੰਮ ਕਰ ਲੈ ਸਾਂ ਕੀ ਮਤਲਬ ਹੈ ਮੈਂ ਕੰਮ ਨਹੀਂ ਕਰ ਸਕਦਾ ਮੈਂ ਆਖਿਆ ਮੁਹੰਮਦ ਹੁਸੈਨ ਇਹ ਗੱਲ ਨਹੀਂ ਮੈਂ
ਤੇ ਸੋਚਣਾ ਅਸਾਂ ਸਾਰੇ ਬੇਵਸ ਲੋਕ ਕੌਣ ਹੁੰਦੇ ਹਾਂ। ਅੱਗ ਨਾ ਪਿੱਛਾ ਅੱਗਾਂ ਨਾ ਪਿੱਛਾ ਪੁੱਛਣਾ ਪ੍ਰਤੀਤ ਅਸਾਂ ਤੇ ਖੋਰੇ ਕੀੜੇ ਹਾਂ, ਕੀੜੇ ਭੋਈ ਦੇ ਕੀੜੇ, ਹਰ ਇੱਕ ਦੇ ਪੈਰਾਂ ਹੇਠ ਮਧੋਲੇ ਜਾਵਣ ਵਾਲੇ ਬੇਬਸ ਕੀੜੇ। ਜਵਾਬ ਦੇ ਵਿੱਚ ਮੁਹੰਮਦ ਹੁਸੈਨ ਆਖਿਆ, ਅਸਾਂ ਜੋ ਕੁਝ ਵੀ ਹੁੰਦੇ ਹਾਂ ਇੰਨਾ ਹੀ ਕਾਫੀ ਹੈ ਕਿ ਅਸਾਂ ਹੁੰਦੇ ਹਾਂ। ਮੈਂ ਖਿਝ ਕੇ ਆਖਿਆ ਕਰਦਾ, ਇਹ ਤੇ ਉਲਝਣ ਏ ਮੇਰੇ ਲਈ, ਅਸਾਂ ਹੁੰਦੇ ਹਾਂ ਤੇ ਕੀ ਹੁੰਦੇ ਹਾਂ? ਸਾਡੀ ਹਯਾਤੀ ਦਾ ਕੋਈ ਟੀਚਾ ਕੋਈ ਮਕਸਦ ਵੀ ਹੈ? ਅਸਾਂ ਬਸ ਹੁੰਦੇ ਹਾਂ, ਹੁੰਦੇ ਹਾਂ। ਡੰਗਰ ਹੁੰਦੇ ਹਾਂ, ਕੀੜੇ ਹੁੰਦੇ ਹਾਂ, ਜਨੌਰ ਹੁੰਦੇ ਹਾਂ, ਕੀ ਇਨਸਾਨ ਹੁੰਦੇ ਹਾਂ? ਆਖਰ ਕੀ ਹੁੰਦੇ ਹਾਂ? ਮੁਹੰਮਦ ਹੁਸੈਨ ਮੁਸਕਰਾਉਂਦਾ ਹੁੰਦਾ ਸੀ ਤੇ ਮੇਰੀ ਤਲਖੀ ਦੇ ਉੱਤੇ। ਕਈ ਵਾਰ ਇੰਝ ਵੀ ਹੋਇਆ ਕਰਦਾ ਸੀ ਕਿ ਮੈਂ ਗੱਲਾਂ ਕਰ ਕਰ ਬੜਾ ਸੜਦਾ ਬਲਦਾ, ਪਰ ਉਹ ਮੁਸਕਰਾ ਕੇ ਕੋਈ ਅਜਿਹੀ ਗੱਲ ਕਰਦਾ ਕਿ ਮੈਨੂੰ ਜਾਂ ਤਾਂ ਚੁੱਪ ਹੋਣਾ ਪੈਂਦਾ ਜਾਂ ਖੋਰੇ ਉਹਦੀ ਗੱਲ ਦਾ ਭਾਰ ਹੀ ਇੰਨਾ ਹੁੰਦਾ ਕਿ ਮੈਨੂੰ ਕੋਈ ਜਵਾਬ ਹੀ ਨਹੀਂ ਸੀ ਸੁੱਝਿਆ ਕਰਦਾ। ਮੈਂ ਚੁੱਪ ਹੋਇਆ ਤੇ ਮੁਹੰਮਦ ਹੁਸੈਨ ਨੇ ਆਖਿਆ, ਭਰਾ ਜੇ ਤੂੰ ਨਾ ਪੜ੍ਹਿਆ ਹੁੰਦਾ ਨਾ ਤਾਂ ਇੰਝ ਦਾ ਨਕਰਤਾ ਕਦੇ ਵੀ ਨਾ ਹੁੰਦੋ। ਪੜ੍ਹਾਈ ਤੇ ਬੰਦੇ ਨੂੰ ਕਿਸੇ ਕੰਮ ਦਾ ਨਹੀਂ ਰਹਿਣ ਦਿੰਦੀ ਹੈ, ਜਾਣੀ ਕਿ ਜੇ ਤੂੰ ਪੜ੍ਹਿਆ ਲਿਖਿਆ ਨਾ ਹੁੰਦਾ ਤਾਂ ਇਹੋ ਜਿਹਾ ਨਾ ਹੁੰਦਾ, ਸਵਾਲ ਜਵਾਬ ਨਾ ਕਰਦਾ। ਪੜ੍ਹਾਈ ਤੇ ਬੰਦੇ ਨੂੰ ਕਿਸੇ ਕੰਮ ਦਾ ਨਹੀਂ ਰਹਿਣ ਦਿੰਦੀ। ਮੈਨੂੰ ਕੋਈ ਜਵਾਬ ਨਹੀਂ ਸੀ ਸੋਝ ਰਿਹਾ। ਮੈਂ ਚੁੱਪ ਕਰਕੇ ਮਿੱਟੀ ਦੇ ਵਿੱਚ ਕਹੀ ਦਾ ਜ਼ੋਰ ਦੀ ਜਿਹੜਾ ਟੱਪਾ ਭਰ ਕੇ ਖਾਲ ਉੱਤੇ ਸੁੱਟਿਆ, ਫਿਰ ਇੰਝ ਹੀ ਗੁੱਸੇ ਦੇ ਨਾਲ ਕਈ ਹੋਰ ਟੱਪੇ ਭਰ ਸੁੱਟੇ। ਅਸਾਤੋਂ ਛੋਟਾ ਨਜ਼ੀਰ ਸ਼ਾਹ ਵੇਲਾ ਲੈ ਕੇ ਆ ਰਿਹਾ ਸੀ। ਉਸ ਦੂਰੋਂ ਹੀ ਸੀਟੀ ਮਾਰ ਕੇ ਆਪਣੇ ਆਵਨ ਦੀ ਦੱਸ ਪਾਈ। ਨਜ਼ੀਰ ਇੰਝ ਹੀ ਹਰ ਵੇਲੇ ਸ਼ਰਾਰਤ ਦੇ ਸੁਭਾਅ ਦੇ ਵਿੱਚ ਰਹਿੰਦਾ ਸੀ। ਉਸ ਆਮਦੇ ਦੀ ਰੋਟੀ ਅਸਾਡੇ ਕੋਲ ਰੱਖੀ ਤੇ ਆਪ ਸੀਟੀ ਮਾਰਦਾ ਹੋਇਆ ਘਰ ਨੂੰ ਭੱਜ ਤੁਰਿਆ। ਅਸਾਡੇ ਆਵਾਜ਼ਾਂ ਮਾਰਦਿਆਂ ਉਹ ਦੂਰ ਨਿਕਲ ਗਿਆ। ਅਸਾਂ ਰੋਟੀ ਖਾ ਕੇ ਫਿਰ ਖਾਲ ਉੱਤੇ ਜੁੱਟ ਪਏ। ਹੁਣ ਪੱਥੇ ਵੇਲੇ ਤਿੱਕਰ ਭਾਂਡਿਆਂ ਦੀ ਵੇਖਭਾਲ ਵੀ ਸਾਨੂੰ ਹੀ ਕਰਨੀ ਪੈ ਰਹੀ ਸੀ। ਖਾਲ ਦੇ ਜਿਹੜੇ ਹਿੱਸੇ ਦੇ ਉੱਤੇ ਕੰਮ ਕਰਨ ਜਾਂਦੇ ਭਾਂਡੇ ਨਾਲ ਹੀ ਚੁੱਕੀ ਫਿਰਦੇ। ਰਾਕਾਂ ਦੀ ਮਿਹਨਤ ਤੇ ਲਗਨ ਦੇ ਨਾਲ ਪੂਰੇ ਮਹੀਨੇ ਮਗਰੋਂ ਖਾਲ ਬੱਜ ਕੇ ਤਿਆਰ ਹੋ ਗਿਆ। ਖਾਲ ਦੇ ਵਿੱਚ ਪਾਣੀ ਛੱਡ ਕੇ ਚਾਲੂ ਕਰਨ ਵੇਲੇ ਜ਼ਿਮੀਂਦਾਰ ਦੇਗ ਚੋਲਾਂ ਦੀ ਪਕਾਈ। ਪਿੰਡ ਦੇ ਬਾਲਾਂ ਬੱਚਿਆਂ ਨੂੰ ਕੁਝ ਖਾਂਦੇ ਤੇ ਕੁਝ ਝੋਲੀਆਂ ਦੇ ਵਿੱਚ ਪਾ ਕੇ ਘਰਾਂ ਨੂੰ ਲੈ ਤੁਰੇ। ਜ਼ਿਮੀਂਦਾਰ ਮੁਬਾਰਕਾਂ ਤੇ ਦੁਆਵਾਂ ਲਈਆਂ। ਰਾਹਕਾਂ ਨੂੰ ਪੱਲਿਓਂ ਕਰਜ਼ਾ ਦੇ ਕੇ ਜ਼ਿਮੀਂਦਾਰ ਹੋਰਾਂ ਜੋਗਾ ਬਣਵਾਈਆਂ ਤੇ ਜਦੋਂ ਕਿ ਸਾਰੇ ਜਾਣਦੇ ਸੀ ਕਿ ਇਹ ਜ਼ਿਮੀਂਦਾਰ ਸੂਈਆਂ ਦੇ ਫਾਲੇ ਠੋਕਦੇ ਹੈ, ਢੇਲੀ ਦੇ ਕੇ ਵੀ ਹਵੇਲੀ ਲਿਖ ਲੈਂਦੇ ਹੈ, ਫਿਰ ਵੀ ਰਾਹਕ ਕਰਜ਼ਾ ਲੈ ਰਹੇ ਸਨ ਖੁਸ਼ੀ ਖੁਸ਼ੀ ਦੇ ਨਾਲ ਤੇ ਮਜਬੂਰੀ ਪਾਰੋਂ। ਕਰਜ਼ੇ ਦੀ ਰਕਮ ਦੇ ਵਿੱਚੋਂ ਕੁਝ ਜੋਗਾਂ ਖਰੀਦਣ ਦੇ ਉੱਤੇ ਖਰਚ ਕਰਦੇ ਤੇ ਕੁਝ ਆਟਾ ਦਾਣਾ ਲੈ ਆਵਦੇ। ਰਾਹਕਾਂ ਦਾ ਇਹ ਕਿਰਸ ਤੇ ਬੇਈਮਾਨੀ ਜ਼ਿਮੀਂਦਾਰ ਵੀ ਸਮਝਦਾ ਸੀ। ਚੁੱਪ ਸੀ ਕਿ ਫਸਲ ਤਾਂ ਮੈਂ ਹੀ ਲੈ ਆਵਣੀ ਹੈ, ਜ਼ਮੀਨਾਂ ਆਬਾਦ ਵੀ ਮੇਰੀਆਂ ਹੀ ਹੋਣੀਆਂ ਨੇ, ਇਹਨਾਂ ਨੇ ਤਾਂ ਜੋਤਾਂ ਲੈਣੀਆਂ ਨੇ। ਤੇ ਜ਼ਿਮੀਂਦਾਰ ਦਾ ਮੁਨਸ਼ੀ ਕਾਕੂ ਲੁੱਜਾ ਬੜਾ ਚੁਗਲਖੋਰ ਸੀ। ਰਾਹਕਾਂ ਦੀ ਨਿੱਕੀ ਨਿੱਕੀ ਗੱਲ ਉੱਤੇ ਵੀ ਜ਼ਿਮੀਂਦਾਰ ਦੇ ਕੋਲੋਂ ਬੇਇੱਜ਼ਤੀ ਕਰਵਾ ਦਿੰਦਾ ਸੀ। ਜੀ ਦੋਸਤੋ, ਇਹ ਸੀ ਜੀ ਨਾਵਲ ਭੁੱਬਲ ਦਾ ਲੜੀਵਾਰ ਭਾਗ ਤੀਸਰਾ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਅਤੇ ਦੁਆਬਾ ਰੇਡੀਓ ਦਾ ਮੰਚ, ਅਤੇ ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ।